PC20 ਦੇ RETV ਦੇ PC24RETV ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਸਾਡੇ ਨਾਲ ਫਿਰ ਜੁੜਨਗੇ ਆਪਣੇ ਹਰਮਨ ਪਿਆਰੇ ਤੇ ਬਹੁਤ ਹੀ ਲਾਇਕ ਇੰਸ਼ੋਰੈਂਸ ਦੇ ਜਿਹੜੇ ਬਹੁਤ ਵੱਡੇ ਇੱਕ ਵੱਡਾ ਨਾਮ ਹੈ ਜੀ, ਸਰਬਜੀਤ ਲੁੱਧਰ ਜੀ। ਅਸੀਂ ਕੁਝ ਗੱਲਾਂ ਤੁਹਾਡੇ ਨਾਲ ਕਰਾਂਗੇ ਕਿ ਕੀ ਇੰਸ਼ੋਰੈਂਸ ਦੀ ਜ਼ਰੂਰਤ ਹੈਗੀ ਆ, ਕਿਉਂਕਿ ਉਹਨਾਂ ਦੇ ਕੋਲ ਜਿਹੜੀ ਇਸ ਵਕਤ ਇੱਕ ਬੜੀ ਵੱਡੀ ਕੰਪਨੀ ਹੈ ਜਿਹੜੀ ਕਿ 10% ਡਿਸਕਾਊਂਟ ਦੇ ਰਹੀ ਹੈ ਤੇ ਨੌਨ ਸਮੋਕਰ ਬੈਨੀਫਿਟ ਵੀ ਦੇ ਰਹੀ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਕਿ ਇਹ ਇੱਕ ਨਿਸ਼ਚਾ ਕਰ ਲੈਣਗੇ ਕਿ ਹਾਂਜੀ ਅਸੀਂ 2 ਸਾਲ ਦੇ ਅੰਦਰ ਅੰਦਰ ਸਮੋਕਿੰਗ ਨੂੰ ਛੱਡ ਦਿਆਂਗੇ। ਸੋ ਇਹ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਦੂਸਰੀ ਗੱਲ ਅਸੀਂ ਕਰਾਂਗੇ ਕਿ ਆਪਣੇ ਆਪ ਨੂੰ ਤੁਸੀਂ ਉੱਤੇ ਕਿੱਦਾਂ ਚੱਕ ਸਕਦੇ ਹੋ, ਇੱਕ ਸੋਸ਼ਲ ਟਾਈਪ ਦਾ ਸਬਜੈਕਟ ਆ। ਇੱਕ ਜਿਹੜੀ ਹੋਰ ਤੁਹਾਡੇ ਨਾਲ ਅਸੀਂ ਗੱਲ ਸਾਂਝੀ ਕਰਨੀ ਚਾਹਾਂਗੇ ਉਹ ਇਹ ਕਰਨੀ ਚਾਹਾਂਗੇ ਕਿ April ਦੇ ਵਿੱਚ ਇਨਫਲੇਸ਼ਨ ਬਾਰੇ ਕਿਹਾ ਜਾ ਰਿਹਾ ਕਿ ਇਨਫਲੇਸ਼ਨ ਥੋੜ੍ਹੀ ਜਿਹੀ ਵਧੀ ਹੈ, ਕਿ ਇਹਦੇ ਨਾਲ ਇੰਟਰਸਟ ਰੇਟ ਵਧਣ ਦਾ ਕੋਈ ਚਾਂਸ ਹੈਗਾ ਕਿ ਨਹੀਂ ਹੈਗਾ, ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹੀ ਗੱਲਬਾਤ ਕਰਾਂਗੇ। ਤੇ ਦੂਸਰੀ ਗੱਲ ਹੈਗੀ ਜਿਹੜੇ ਐਵਰੇਜ ਰੈਂਟ ਹੈਗੇ ਆ ਕੈਨੇਡਾ ਵਿੱਚ ਜਿੱਦਾਂ ਜੋ ਤੁਸੀਂ ਕਹਿ ਸਕਦੇ ਹੋ, ਕੈਨੇਡਾ ਵਿੱਚ ਚੱਲੂਗਾ, ਕੈਨੇਡਾ ਵਿੱਚ ਚੱਲੂਗਾ। ਉਹ ਕਹਿੰਦੇ ਆ ਕਿ 20% ਤੋਂ ਉੱਪਰ ਵੱਧ ਚੁੱਕੇ ਆ। ਸੋ ਇਹਨਾਂ ਸਾਰੇ ਮਸਲਿਆਂ 'ਤੇ ਅਸੀਂ ਗੱਲਬਾਤ ਤੁਹਾਡੇ ਨਾਲ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਇਹ ਲੱਖ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ ਜੇ ਤੁਸੀਂ ਆਪਣਾ ਜਨਮ ਦਿਨ ਮਨਾ ਰਹੇ ਹੋ, ਐਨੀਵਰਸਰੀ ਮਨਾ ਰਹੇ ਹੋ, ਸਾਲਗਿਰਾ ਮਨਾ ਰਹੇ ਹੋ, ਜਿਹਨੂੰ ਐਨੀਵਰਸਰੀ ਕਹਿੰਦੇ ਆ। ਅੱਜ ਥੋੜ੍ਹਾ ਮੇਰਾ ਦਿਮਾਗ ਨਾ ਹਿੱਲਿਆ ਲੱਗਦਾ, ਥੋੜ੍ਹੇ ਮੇਰੇ ਗੇਅਰ ਜਿਹੜੇ ਨਾ ਲੂਜ਼ ਹੋਏ ਲੱਗਦੇ ਆ। ਕੋਈ ਨਹੀਂ, ਜਲਦੀ ਆਪਾਂ ਟਾਈਟ ਕਰ ਲੈਣਾ। ਤੇ ਐਨੀਵਰਸਰੀ ਮਨਾ ਰਹੇ ਜਿਨ੍ਹਾਂ ਨੇ ਆਪਣੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਈ ਹੈ ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਬਾਦ ਹੋਵੇ। ਤੇ ਜਿਹੜੇ ਲੋਕਾਂ ਨੇ ਆਪਣੀ ਆਮਦਨ ਨੂੰ ਇੱਕ ਟੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ ਉਹਨਾਂ ਨੂੰ ਵੀ ਅਸੀਂ ਮੁਬਾਰਕਬਾਦ ਦੇਣੀ ਚਾਹਾਂਗੇ। ਤੇ ਜਿਵੇਂ ਕਿ ਸਾਡੇ ਦੋਸਤ ਅਕਬਰ ਵਾਰਿਸ ਸਾਹਿਬ ਕੈਨੇਡੀਅਨ ਸੇਫਟੀ ਟ੍ਰੇਨਰਸ ਨੂੰ ਕਹਿੰਦੇ ਆ ਕਿ ਭਾਈ ਗੱਡੀ ਸੜਕ 'ਤੇ ਲੈ ਕੇ ਆਉਣ ਤੋਂ ਪਹਿਲਾਂ ਇਹ ਯਕੀਨੀ ਬਣਾ ਲਿਓ ਕਿ ਉਹਦੇ 'ਚ ਵਾਸ਼ਰ ਫਲੂਇਡ ਹੈਗਾ ਜੀ, ਵਿੰਡਸ਼ੀਲਡ ਵਾਸ਼ਰ ਫਲੂਇਡ ਕਹਿੰਦੇ, ਕਿਉਂਕਿ ਸਭ ਤੋਂ ਵੱਡੀ ਟਿਕਟ ਜਿਹੜੀ ਹੈ ਵਿੰਡਸ਼ੀਲਡ ਵਾਸ਼ਰ ਫਲੂਇਡ ਦੀ ਹੀ ਹੈ। ਇੱਕ ਸੁਰੱਖਿਆ ਅਭਿਆਨ ਚਲਾਇਆ ਜਾ ਰਿਹਾ CVSA ਵੱਲੋਂ, ਜਿਹੜਾ ਕਿ ਕਮਰਸ਼ੀਅਲ ਵਹੀਕਲ ਸੇਫਟੀ ਅਥਾਰਟੀ ਹੈ ਜਿਹੜੀ 3 ਕੰਟਰੀ 'ਚ ਕੰਮ ਕਰਦੀ ਹੈ, ਮੈਕਸੀਕੋ, US ਐਂਡ ਕੈਨੇਡਾ। ਸੋ ਇਹਨਾਂ ਤੋਂ ਬਚ ਕੇ ਰਹੋ। ਜੇ ਇਹਨਾਂ ਦੇ ਹੱਥ ਲੱਗ ਗਏ ਤੁਸੀਂ ਤੇ ਤੁਹਾਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ। 16, 17, 18 ਹੁਣ ਛੁੱਟੀ ਲੈ ਕੇ ਘਰ ਨਾ ਬਹਿ ਜਾਓ ਕਿ 3 ਦਿਨ ਜਾਣਾ ਨਹੀਂ, ਆਪਾਂ ਇੱਦਾਂ ਹੀ ਕੰਮ ਕਰਦੇ ਹਾਂ। ਤੇ ਆਓ ਅੱਗੇ ਵਧਣ ਤੋਂ ਪਹਿਲਾਂ ਆਪਾਂ ਆਪਣੇ ਗੈਸਟ ਜਿਹੜੇ ਸਾਡੇ ਬੈਠੇ ਆ ਉਹਨਾਂ ਨੂੰ ਸਟੇਜ ਤੇ ਲੈ ਕੇ ਆਈਏ ਤੇ ਉਹਨਾਂ ਨਾਲ ਕੁਝ ਗੱਲਬਾਤ ਕਰੀਏ। ਸਰਬਜੀਤ ਜੀ, ਸਤਿ ਸ੍ਰੀ ਅਕਾਲ, ਵੈਲਕਮ ਟੂ ਦਾ ਸ਼ੋ। ਸਤਿ ਸ਼੍ਰੀ ਅਕਾਲ ਜੀ ਪੌਲ ਜੀ। ਅੱਜ ਮੈਂ ਕਿਹਾ ਵੀ ਚਲੋ ਥੋੜਾ ਜਿਹਾ ਮੈਂ ਟਾਈਮ ਯੂਟਿਲਾਈਜ਼ ਕਰ ਲਾਂ ਜਦੋਂ ਤੁਸੀਂ ਹਾਂਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਤੁਸੀਂ ਹਲੇ ਇੰਟਰੋਡਿਊਸ ਕਰ ਰਹੇ ਹੋ ਤੇ ਮੈਂ ਥੋੜਾ ਜਿਹਾ ਟਾਈਮ ਯੂਟਿਲਾਈਜ਼ ਕਰ ਲਾਂ। ਮੈਨੂੰ ਹੁਣ ਯਾਦ ਆਇਆ ਕਿ ਮੈਂ ਮਾਈਕ੍ਰੋਫੋਨ ਲਗਾਇਆ ਨਹੀਂ ਗਾ ਆਪਣਾ। ਓਕੇ ਜੀ। ਤੁਸੀਂ ਅੱਜ ਪਹਿਲਾਂ ਹੀ ਆਪਣੀ ਆਵਾਜ਼ ਡਾਊਨ ਰੱਖ ਰਹੀ ਹੈ ਕਿ ਹੁਣ ਸਰਬ ਨੇ ਆ ਕੇ ਫਿਰ ਰੌਲਾ ਪਾਉਣਾ ਵੀ 10% ਡਿਸਕਾਊਂਟ ਆ ਗਿਆ, ਅਨਬੰਡਲਿੰਗ ਹੋ ਗਈ ਇੰਸ਼ੋਰੈਂਸ ਦੀ ਤੇ ਰਾਈਟ ਟਾਈਮ ਹੈ, ਕਰ ਲਓ ਕੁਝ ਸਟੈਪ ਲੈ ਲਓ। ਤੁਸੀਂ ਇਸ ਕਰਕੇ ਆਪਣੀ ਆਵਾਜ਼ ਅੱਜ ਪਹਿਲਾਂ ਹੀ ਡਾਊਨ ਕਰ ਲਈ ਵੀ ਅੱਜ ਤੇ ਇਸ ਨੇ ਰੌਲਾ ਪਾਉਣਾ। ਮੈਂ ਨਾ ਇੱਕ ਮੁੱਦਾ ਡਿਸਕਸ ਕਰਨਾ ਚਾਹਾਂਗਾ। ਪਿੱਛੇ ਮੈਂ ਬਿਲਕੁਲ ਜੀ ਇੱਕ ਵੀਡੀਓ ਦੇਖੀ ਹੈ ਰੀਸੈਂਟਲੀ। ਹੁਣ ਉਹਨਾਂ ਨੇ ਕਈ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਜਿਹੜੀ ਟਾਹਣੀ ਤੇ ਬੈਠੇ ਆ ਉਹਨੂੰ ਹੀ ਕੱਟਣਾ ਸ਼ੁਰੂ ਕਰ ਦਿੰਦੇ ਆ। ਦਿਸ ਇਜ਼ ਵੈਰੀ ਅਨਫੋਰਚੂਨੇਟ। ਤੇ ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਜਿਹੜੇ ਇਹੋ ਜਿਹੇ ਲੋਕਾਂ ਨੂੰ ਐਜ਼ ਗੈਸਟ ਲੈ ਕੇ ਆਉਂਦੇ ਆ ਆਪਣੇ ਪਲੇਟਫਾਰਮ ਦੇ ਉੱਤੇ ਕਿ ਉਹ ਜੋ ਕਹਿ ਰਹੇ ਆ ਉਹ ਵਾਜਬ ਵੀ ਹੈ ਕਿ ਨਹੀਂ ਹੈ। 2 ਤਰੀਕੇ ਹੋ ਸਕਦੇ ਆ ਤੁਸੀਂ ਆਪਣੇ ਆਪ ਨੂੰ ਤਰੱਕੀ ਯਾਫਤਾ ਕਰ ਸਕਦੇ ਹੋ। ਪਹਿਲਾ ਤਾਂ ਤਰੀਕਾ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਇਹਨਾਂ ਲਾਇਕ ਬਣਾ ਲਓ ਕਿ ਲੋਕੀ ਕਹਿਣ ਯਾਰ ਇਹ ਬੰਦਾ ਵਾਕਈ ਬੜਾ ਸਿਆਣਾ, ਠੀਕ ਹੈ ਨਾ ਜੀ। ਖੁਦੀ ਕੋ ਕਰ ਬੁਲੰਦ ਇਤਨਾ ਕਿ ਖੁਦ ਖੁਦਾ ਵੀ ਤੁਝਸੇ ਪੁੱਛੇ ਬੋਲ ਤੇਰੀ ਰਜ਼ਾ ਕਿਆ ਹੈ। ਤੇ ਦੂਸਰਾ ਤਰੀਕਾ ਇਹ ਹੈ ਕਿ ਦੂਸਰੇ ਨੂੰ ਥੱਲੇ ਲਾ ਦਿਓ। ਉਹ ਕਹਿੰਦੇ ਨਾ ਜੀ ਲਾਈਨ ਨੂੰ ਵੱਡਾ ਕਿੱਦਾਂ ਕੀਤਾ ਜਾ ਸਕਦਾ। ਲਾਈਨ ਨੂੰ ਵੱਡਾ ਕਰਨ ਦੇ 2 ਹੀ ਤਰੀਕੇ ਆ। ਇੱਕ ਤਾਂ ਤਰੀਕਾ ਇਹ ਹੈ ਕਿ ਤੁਸੀਂ ਜਿਹੜੀ ਛੋਟੀ ਲਾਈਨ ਆ ਉਹਨੂੰ
ਸੌਰੀ ਵੱਡੀ ਲਾਈਨ ਛੋਟੀ ਲਾਈਨ ਦੇ ਸਾਹਮਣੇ ਵੱਡੀ ਲੀਕ ਖਿੱਚ ਦਿਓ ਕਿ ਜੀ ਆ ਮੈਂ ਆ ਤਾਂ ਦੂਸਰਾ ਹੋ ਗਿਆ, ਗੱਲ ਖਤਮ ਹੋ ਗਈ। ਦੂਸਰੀ ਗੱਲ ਹੈ ਕਿ ਤੁਸੀਂ ਆਰਗੈਨਿਕਲੀ ਗਰੋ ਕਰੋ, ਆਪਣੇ ਆਪ ਨੂੰ ਇੱਦਾਂ ਕੋਈ ਕਾਬਲ ਕਰੋ ਕਿ ਲੋਕੀ ਕਹਿੰਦੇ ਯਾਰ ਵਾਕਈ ਇਹ ਬੰਦਾ ਜਿਹੜਾ ਡਿਪੈਂਡੇਬਲ ਹੈ, ਇਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਸੋ ਉਹ ਗੱਲਾਂ ਕਰ ਰਹੇ ਆ ਕਿ ਜਿਹੜੀਆਂ ਕਿ ਬੜੀਆਂ ਕਹਿੰਦੇ ਆ ਕਿ ਉਹਨਾਂ ਨੂੰ ਨਹੀਂ ਕਰਨੇ ਚਾਹੀਦੇ। ਮੈਂ ਆਖਰ ਬੇਵਕੂਫੀ ਤੋਂ ਥੋੜ੍ਹਾ ਪਿੱਛੇ ਹਟ ਜਾਊਂਗਾ, ਨਹੀਂ ਵਰਤੂੰਗਾ ਕਰੋ, ਕਿਉਂਕਿ ਮੈਂ ਉਹਨਾਂ ਨੂੰ ਥੋੜ੍ਹਾ ਬਹੁਤਾ ਜਾਣਦਾ ਬੰਦਿਆਂ ਨੂੰ। ਉਹ ਪਿੱਛੇ ਗੱਲ ਕਰਦੇ ਸੀਗੇ ਕਿਉਂਕਿ ਉਹ ਸਟਾਕ ਸ਼ੇਅਰ ਦੀ ਗੱਲ ਕਰਦੇ ਆ, ਉਹਨਾਂ ਦਾ ਰੁਝਾਨ ਹੈ ਸਟਾਕ ਸ਼ੇਅਰ 'ਚ ਲੋਕ ਇਨਵੈਸਟ ਕਰਨ, ਅਤੇ ਦੂਸਰੇ ਪਾਸੇ ਲੋਕਾਂ ਨੂੰ ਇਹ ਕਹਿਣਾ ਕਿ ਜੀ ਪ੍ਰੋਪਰਟੀਆਂ ਦੇ ਵਿੱਚ ਕੋਈ ਬੈਨੀਫਿਟ ਨਹੀਂ ਗਾ, ਅਤੇ ਫਿਰ ਉਹਦੇ 'ਚ ਏਜੰਟਾਂ ਨੂੰ ਰੀਅਲਟਰ ਨੂੰ ਝੰਡਣਾ, ਜਦ ਕਿ ਖੁਦ ਵੀ ਰੀਅਲਟਰ ਹੋਣਾ ਅਤੇ ਭੁੱਲ ਜਾਣਾ ਕਿ ਮੈਂ ਰੀਅਲਟਰ ਹੈਗਾ ਅਤੇ ਮੈਂ ਜੋ ਗੱਲ ਕਰ ਰਿਹਾ ਉਹ ਮੈਂ ਓਵਰਆਲ ਇੰਡਸਟਰੀ ਦੇ ਰਿਪਿਊਟ ਵਾਸਤੇ ਗੱਲ ਕਰ ਰਿਹਾ ਕਿ ਆਪਣੇ ਕਿਸੇ ਹਿਡਨ ਬੈਨੀਫਿਟ ਵਾਸਤੇ ਗੱਲ ਕਰ ਰਹੇ ਹਾਂ, ਅਤੇ ਆਪਣੇ ਆਪ ਨੂੰ ਮੰਦਾ ਕਹਾਉਣਾ। ਲੋਕਾਂ ਨੇ ਉੱਤੇ ਕਮੈਂਟ ਦਿੱਤੇ ਆ ਕੁੱਤੇ ਰੀਅਲਟਰ, ਇਜ਼ ਦੈਟ ਦਾ ਰਾਈਟ ਵੀਡੀਓ ਯੂ ਆਰ ਡੂਇੰਗ? ਜਦੋਂ ਤੁਸੀਂ ਆਪਣੇ ਪ੍ਰੋਫੈਸ਼ਨ ਨੂੰ ਹੀ ਗਾਲਾਂ ਕਢਵਾ ਰਹੇ ਹੋ, ਡੂ ਯੂ ਥਿੰਕ ਯੂ ਆਰ ਡੂਇੰਗ ਇਟ ਰਾਈਟ? ਮੈਨੂੰ ਇਹ ਚੀਜ਼ਾਂ ਬੜੀਆਂ ਡਿਸਟਰਬ ਕਰਦੀਆਂ। ਸ਼ਾਇਦ ਥੋੜ੍ਹਾ ਜਿਹਾ ਮੇਰਾ ਜੋ ਪ੍ਰੋਗਰਾਮ ਸ਼ੁਰੂ ਕੀਤਾ ਕਿਉਂਕਿ ਮੇਰੇ ਮਨ 'ਚ ਉਹ ਗੱਲਾਂ ਚੱਲ ਰਹੀਆਂ ਸੀਗੀਆਂ, ਥੋੜ੍ਹਾ ਜਿਹਾ ਆਈ ਡਿਡਨਟ ਨੋ ਹਾਊ ਟੂ ਪੇਸ ਇਟ ਅਪ। ਸੋ ਐਨੀਵੇਜ਼ ਵੀ ਆਰ ਬੈਕ ਐਂਡ ਸੋ ਆਪਣੀ ਇੰਡਸਟਰੀ ਨੂੰ ਮੰਦਾ ਕਹਾਉਣਾ, it's not going to boost your image at all. You will rather be you're putting down yourself. So ਠੀਕ ਹੈ, ਮੈਂ ਨਹੀਂ ਕਹਿੰਦਾ ਕਿ ਸਾਰੇ ਰੀਅਲਟਰ ਜਿਹੜੇ ਆ ਦੁੱਧ ਦੇ ਤੁਲੇ ਆ, ਸਾਰੇ ਵਧੀਆ ਕੰਮ ਕਰਦੇ ਆ, ਪਰ ਜੇ ਤੁਸੀਂ ਇੱਕ ਬਾਇਰ ਹੋਵੋ ਸਰਬਜੀਤ ਜੀ, ਤੇ ਮੈਂ ਤੁਹਾਡੇ ਨਾਲ ਗੱਲ ਕਰਦਾ, ਤੁਸੀਂ ਮੈਨੂੰ ਕਹਿੰਦੇ ਮੇਰਾ ਆਫਰ ਪਾ ਦਿਓ, ਠੀਕ ਹੈ, ਮੈਂ ਚਾਹੂੰਗਾ ਥੋੜ੍ਹਾ ਰੀਅਲਟਰ ਦੇ ਮੋਡ 'ਚ ਨਾ ਬਾਹਰ ਆ ਜਾਓ, ਤੁਸੀਂ ਕਾਮਨ ਬੰਦੇ ਬਣ ਜਾਓ। ਮੈਂ ਤੁਹਾਨੂੰ ਕਹਿੰਦਾ ਸਰਬਜੀਤ ਜੀ ਆਹ ਮਕਾਨ ਤੁਸੀਂ ਅੱਜ ਬਾਏ ਕਰ ਲਓ ਤੇ ਮੈਂ 6 ਮਹੀਨੇ 'ਚ ਨਾ ਤੁਹਾਨੂੰ ਇਸ ਤੇ 3 ਲੱਖ ਕਮਾ ਕੇ ਦੇਵਾਂਗਾ। ਕੀ ਤੁਸੀਂ ਇੰਨੇ ਹੀ ਮਤਲਬ ਇਮੈਚਿਓਰ ਹੋ ਕਿ ਤੁਸੀਂ ਉਸ ਚੀਜ਼ ਨੂੰ ਅੰਡਰਸਟੈਂਡ ਨਹੀਂ ਕਰ ਸਕਦੇ ਯਾਰ 3 ਲੱਖ ਕਿੱਦਾਂ ਆਊਗਾ? Would you not question me? ਬਿਲਕੁਲ 100%। ਮੈਂ ਤੁਹਾਨੂੰ ਪੁੱਛੂੰਗੀ ਕਿ ਪੌਲ ਜੀ ਵੀ ਕਿਸ ਬੇਸਿਸ ਤੇ ਤੁਸੀਂ ਇਹ ਕਹਿ ਰਹੇ ਹੋ? ਹਾਂ, ਤੁਸੀਂ ਮੈਨੂੰ ਇੱਕ ਟੁੱਟੀ ਜੀ ਪ੍ਰਾਪਰਟੀ ਦਿਖਾਉਂਦੇ ਹੋ, ਤੁਸੀਂ ਕਹਿੰਦੇ ਸਰ ਇਹਨੂੰ ਤੁਸੀਂ ਰੈਨੋਵੇਟ ਕਰਾ ਲਓ, ਤੁਹਾਡਾ ਇਹਦੇ ਤੇ ਇੰਨਾ ਐਕਸਪੈਂਸ ਆਏਗਾ, ਐਂਡ ਦਿਸ ਇਜ਼ ਦਾ ਪੋਟੈਂਸ਼ੀਅਲ ਦੈਟ ਵੀ ਆਰ ਲੁਕਿੰਗ ਐਟ ਜੀ। ਤੇ ਮੈਂ ਤੁਹਾਨੂੰ 36 ਡਿਸਕਲੇਮਰ ਦਊਂਗਾ ਉਹ ਗੱਲ ਕਰਦਾ ਹੋਇਆ, ਜੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਵੀ, ਕਿਉਂਕਿ ਮੈਨੂੰ ਪਤਾ ਹੈ ਕਿ ਅੱਜ ਸਾਲ 6 ਮਹੀਨੇ 2 ਸਾਲ ਐਂ ਲੰਘ ਜਾਣੇ ਤੇ ਤੁਸੀਂ ਫਿਰ ਮੇਰੇ ਸਾਹਮਣੇ ਖੜ ਕੇ ਗੱਲ ਕਰਨੀ ਹੈ, ਹਾਂ ਵੀ ਦੱਸ ਕਿੱਥੇ ਮੇਰਾ 3 ਲੱਖ ਡਾਲਰ। ਹੁਣ ਜੇ ਤੁਸੀਂ ਅੱਜ ਟਾਊਨ ਹੋਮ ਲੈ ਲਿਆ ਤੇ ਮੈਂ ਤੁਹਾਨੂੰ ਕਹਿਣਾ ਜੀ ਸਰਬਜੀਤ ਜੀ ਅੱਜ ਟਾਊਨ ਹੋਮ ਲੈ ਲਓ, ਆਪਾਂ ਸਾਲ ਦੇ ਅੰਦਰ ਅੰਦਰ ਤੁਹਾਨੂੰ ਨਾ 2 ਲੱਖ ਡਾਲਰ ਕਢਵਾ ਕੇ ਤੇ ਤੁਹਾਨੂੰ ਆਪਾਂ ਉਹ ਦੇ ਦਿਆਂਗੇ, ਸੈਮੀ ਡੀਟਾਚ ਲੈ ਜਾਾਂਗੇ ਮਕਾਨ, ਤੇ ਇਹਦੇ 3 ਵਾਰੀ ਕਰਾਂਗੇ, ਤੁਹਾਨੂੰ ਆਪਾਂ 4000 ਸਕੁਅਰ ਫੁੱਟ 'ਚ ਲੈ ਜਾਾਂਗੇ। ਇਜ਼ ਦਿਸ ਸਿੰਪਲੀ ਪੋਸੀਬਲ? No, ਠੀਕ ਹੈ, it's not that easy. Real estate ਅੱਜ market ਕੱਲ is ਨਹੀਂ not ਈਜ਼ੀ ਹੈਗਾ, a ਪਰ toy. ਸਰਬਜੀਤ ਜੀ ਤੁਸੀਂ ਯਕੀਨ ਮੰਨਿਓ ਕਿ ਅੱਜ ਕੱਲ ਤਾਂ ਚਲੋ ਮਾਰਕੀਟ ਟੋਟਲੀ ਡਿਫਰੈਂਟ ਆ। 2021 ਦੇ ਆਸ-ਪਾਸ ਇਹ ਗੱਲਾਂ ਬੜੀਆਂ ਕਾਮਨ ਜੀਆਂ ਹੋ ਗਈਆਂ ਸੀਗੀਆਂ, ਲੋਕਾਂ ਨੇ ਇੱਕ ਮਹੀਨੇ ਬਾਅਦ ਪ੍ਰੋਪਰਟੀ ਫਲਿੱਪ ਕੀਤੀਆਂ, ਲੱਖ ਡਾਲਰ ਕਮਾਏ ਆ। ਅਸੀਂ ਇਸ ਗੱਲ ਨੂੰ 100% ਝੁਠਲਾ ਵੀ ਨਹੀਂ ਸਕਦੇ। ਨਹੀਂ, ਉਹ ਦੇਖੋ ਜੀ ਇੱਕ ਦੌਰ ਸੀ, ਹਾਂਜੀ ਰਾਈਟ, ਉਹ ਇੱਕ ਫੇਜ਼ ਸੀ। ਸੋ ਅਸੀਂ ਇਸ ਗੱਲ ਤੋਂ ਅਸੀਂ ਪਿੱਛੇ ਨਹੀਂ ਹਟ ਸਕਦੇ ਵੀ ਯੈਸ देयर ਵਾਸ ਅ ਫੇਜ਼ ਲਾਈਕ ਦਿਸ, ਜਦੋਂ ਲੋਕੀ ਪਾਗਲਾਂ ਵਾਂਗੂ ਬਿਟਕੋਇਨ ਖਰੀਦ ਰਹੇ ਸੀ ਜੀ, ਰਾਈਟ, ਕ੍ਰਿਪਟੋਕਰੰਸੀ 'ਚ। ਅੱਜ ਕੌਣ ਬਿਟਕੋਇਨ ਦੀ ਤੁਹਾਡੇ ਨਾਲ ਗੱਲ ਕਰ ਰਿਹਾ? ਜਦੋਂ ਹਾਲਾਤ ਬਦਲ ਗਏ ਤੇ ਤੁਸੀਂ ਆਪ ਨੂੰ ਐਕਸਪਰਟ ਕਹਿਣਾ ਸ਼ੁਰੂ ਕਰ ਦਿੱਤਾ। ਡਿਡ ਯੂ ਐਵਰ ਸੇ ਡਿਊਰਿੰਗ ਦੋਜ਼ ਟਾਈਮਸ ਬਈ ਨਾ ਇਹ ਕੰਮ ਕਰੋ, ਨਹੀਂ ਹੋਣਾ? ਉਦੋਂ ਤਾਂ ਯੂ ਆਰ ਨੋਵੇਅਰ। ਅੱਜ ਤੁਸੀਂ ਪੁਰਾਣਾ ਡਾਟਾ ਚੱਕ ਕੇ ਲੋਕਾਂ ਨਾਲ ਮੱਥਾ ਮਾਰੀ ਜਾਂਦੇ ਹੋ ਭਾਈ ਰੀਅਲਟਰ ਇੱਦਾਂ ਕਰਦੇ ਆ, ਰੀਅਲਟਰ ਉੱਦਾਂ ਕਰਦੇ ਆ। ਭਾਈ ਆਪਣੀ ਥੋੜ੍ਹਾ ਜਿਹਾ ਝਾਤ 'ਤੇ ਮਾਰ ਲਓ ਕਿ ਤੁਸੀਂ ਜੋ ਕਰ ਰਹੇ ਹੋ ਉਹ ਠੀਕ ਕਰ ਰਹੇ ਹੋ ਕਿ ਗਲਤ ਕਰ ਰਹੇ ਹੋ। ਬੜੇ ਅਫਸੋਸ ਦੀ ਗੱਲ ਹੈ, ਮੈਨੂੰ ਇਹ ਕਹਿਣਾ ਪੈਂਦਾ ਕਿ ਸ਼ਾਇਦ ਕਈ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਉਸੇ ਸ਼ਾਖ 'ਤੇ ਬੈਠੇ ਹੈ ਤੇ ਉਹਨੂੰ ਹੀ ਉਹ ਕੱਟੀ ਜਾਂਦੇ ਆ, ਵਿਚ ਇਜ਼ ਮੈਂ ਤੁਹਾਡੇ ਨਾਲ ਇੱਕ, ਜਿਸ ਤਰ੍ਹਾਂ ਤੁਸੀਂ ਇਹ ਐਕਸਪੀਰੀਅੰਸ ਸ਼ੇਅਰ ਕੀਤਾ ਨਾ, ਮੈਂ ਤੁਹਾਡੇ ਨਾਲ ਇੱਕ ਐਕਸਪੀਰੀਅੰਸ ਸ਼ੇਅਰ ਕਰੂੰਗੀ। ਆਈ ਐਮ ਅ ਪਾਰਟ ਆਫ ਵਨ ਹੋਲਡ ਕਰਿਓ, ਸੌਰੀ ਆਮ ਜਸਟ ਬ੍ਰੇਕਿੰਗ ਯੂ ਅਪ। ਹਾਂਜੀ, ਆਹ ਪ੍ਰਾਪਰਟੀ ਵਿਕੀ ਸੀ 2018 ਦੇ ਵਿੱਚ 490 ਦੀ,
ਓਕੇ। ਠੀਕ ਹੈ ਜੀ, ਅਕਤੂਬਰ ਲਾਸਟ ਦੇ ਵਿੱਚ 19 ਚ ਲੈ ਲਓ। ਤੇ ਉਸ ਤੋਂ ਬਾਅਦ ਆਹ ਪ੍ਰਾਪਰਟੀ ਜਿਹੜੀ ਹੈ ਆਹ ਵਿਕੀ ਆ ਫਿਰ ਜਾ ਕੇ 2021 ਚ ਅਪ੍ਰੈਲ ਦੇ ਵਿੱਚ, ਵਿਦਿਨ 2 ਇਅਰਸ ਵਿਕੀ ਹੈ ਜੀ ਨਾ, 18 ਦਾ ਐਂਡ ਅਕਤੂਬਰ। ਤੇ ਉਸ ਤੋਂ ਬਾਅਦ 2019 ਆ ਗਿਆ ਜੀ। ਮੈਂ ਥੋੜਾ ਇਹਨੂੰ ਥੱਲੇ ਕਰ ਦੇਣਾ ਵੀਡੀਓ ਨੂੰ। ਉਹ 2019 ਆਇਆ, ਤੇ ਫਿਰ ਆ 20 ਤੇ ਫਿਰ ਆ 21। ਕਿੰਨੇ ਸਾਲ ਦਾ ਗੈਪ ਹੈ ਜੀ ਇਹਨਾਂ 'ਚ? ਇਹਦੇ ਚ ਅਬਾਊਟ ਪੌਣੇ ਕੁ 2 ਸਾਲ ਦਾ ਗੈਪ। ਪੌਣੇ ਕੁ 2 ਸਾਲ ਦਾ ਗੈਪ ਪੈ ਗਿਆ। ਹੁਣ ਤੁਹਾਡੇ ਸਾਹਮਣੇ ਸੋਲਡ ਪ੍ਰਾਈਸ ਲੱਗਾ ਹੋਇਆ, 490 ਸੌਰੀ, ਤੋਂ ਪੌਣੇ ਵਿਕੀ, 3 ਸਾਲ ਦਾ 721 ਗੈਪ। ਦੇ ਵਿਕੀ। ਪੌਣੇ 3 ਸਾਲ ਦਾ ਗੈਪ, ਹਾਂਜੀ। ਉਹਨੇ 3 ਸਾਲ ਦਾ ਗੈਪ ਆਇਆ, ਠੀਕ ਹੈ ਨਾ ਜੀ। ਸੋ ਇਹ ਅਸੀਂ ਕਹਾਂਗੇ ਕਿ ਕਿਸੇ ਨੇ ਇਹਨਾਂ ਨੂੰ ਮਿਸਗਾਈਡ ਕੀਤਾ। ਜੇ ਕਿਸੇ ਨੇ ਕਿਹਾ ਜੀ ਮੈਂ ਤੁਹਾਨੂੰ 2 ਲੱਖ ਕੱਢ ਦਿਆਂਗੇ ਇਹਦੇ ਚੋਂ, ਡਿਡ ਹੀ ਨਾਟ ਗਿਵ them what he promised? 100%। ਠੀਕ ਹੈ। ਸੋ The guy did a good ਬੇਸਿਕਲੀ job। ਮੂੰਹ ਚੱਕ ਕੇ ਬਹਿ ਜਾਣਾ, ਕੈਮਰਾ ਤੁਹਾਡੇ ਅੱਗੇ ਲੱਗਾ, ਮਾਈਕ੍ਰੋਫੋਨ ਤੁਹਾਡੇ ਲੱਗਾ, then you can just spat out anything that comes to your head. So I'm really sorry for ਆਮ those ਸੌਰੀ people. ਟੂ ਸੇ ਕਿ ਤੁਸੀਂ ਵੀ ਮੀਡੀਆ ਨੂੰ ਬਿਲੋਂਗ ਕਰਦੇ ਜੋ ਰਾਈਟ ਨਾਓ, ਤਾਂ ਤੁਸੀਂ ਮੀਡੀਆ ਦਾ ਕੰਮ ਕਰ ਰਹੇ ਹੋ, ਰਾਈਟ। ਬਟ ਮੀਡੀਆ ਅੱਜ ਕੱਲ੍ਹ ਦਾ ਇਸੇ ਤਰ੍ਹਾਂ ਦਾ ਹੀ ਹੈ ਵੀ ਜਿਹਨੂੰ ਮਰਜ਼ੀ ਚੱਕ ਕੇ ਬਲੇਮ ਕਰ ਦਿਓ, ਅਗਲੇ ਨੂੰ ਤੁਸੀਂ ਉਹਦੀ ਲਾਪਾ ਕਰ ਦਿਓ, ਕਿਉਂਕਿ ਤੁਸੀਂ ਤੇ ਮੂੰਹ 'ਚੋਂ ਬੋਲ ਕੇ ਪਿੱਛੇ ਹੋ ਗਏ। ਤੁਹਾਨੂੰ 10,000 50,000 1000 ਜਿੰਨੇ ਵੀ ਸੁਣਨਾ ਸੀ ਸੁਣ ਲਿਆ। ਹੁਣ ਜਿਹਦੇ ਬਾਰੇ ਤੁਸੀਂ ਬੋਲੇ ਉਹ ਬੰਦਾ ਤੇ ਉਹਨਾਂ 1000 ਨੂੰ ਜਾ ਕੇ ਨਹੀਂ ਨਾ ਦੱਸ ਰਿਹਾ ਕਿ ਨਹੀਂ ਵੀ ਯਾਰ ਇੰਜ ਨਹੀਂ ਇੰਜ। ਜੀ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਦਾਂ ਦੀ ਗੱਲ ਕਰਦੇ ਆ, ਸਾਰਾ ਬਲੇਮ ਇੱਕ ਰੀਅਲਟਰ ਦੇ ਸਿੱਟ ਦੇਣਾ ਕੋਈ ਅਕਲਮੰਦੀ ਵਾਲੀ ਗੱਲ ਨਹੀਂ ਗੀ। ਹਰ ਇੱਕ ਚੀਜ਼ ਦੇ, ਹਰ ਇੱਕ ਇਵੈਂਟ ਦੇ 2 ਪਹਿਲੂ ਹੁੰਦੇ ਆ। ਸੋ ਜੇ ਤੁਸੀਂ ਆਪਣੇ ਨੂੰ ਦੂਜੇ ਪਹਿਲੂ ਤੇ ਨਹੀਂ ਲੈ ਕੇ ਜਾ ਸਕਦੇ ਤਾਂ ਦੈਟ ਮੀਨਸ ਯੂ ਆਰ ਲੈਕਿੰਗ ਇਨ ਬੇਸਿਕ ਇੰਟੈਲੈਕਟ, ਜਿਹੜੀ ਹੋਣੀ ਚਾਹੀਦੀ ਹੈ ਕਿ ਇੱਕ ਲੌਜੀਕਲ ਰੀਜ਼ਨਿੰਗ ਦੇਣੀ ਕਿਸੇ ਚੀਜ਼ ਦੇ ਉੱਤੇ। ਖੈਰ ਮੈਂ ਤਾਂ ਕਦੇ ਕਿਸੇ ਨੂੰ ਕਿਹਾ ਵੀ ਨਹੀਂ ਕਿ ਤੇਰੇ ਇੰਨੇ ਪੈਸੇ ਬਣ ਜਾਣਗੇ। ਮੈਨੂੰ ਜਿਸ ਚੀਜ਼ ਤੋਂ ਥੋੜ੍ਹਾ ਜਿਹਾ ਬੁਰਾ ਲੱਗਿਆ ਉਹ ਇਹ ਲੱਗਿਆ ਕਿ ਲੋਕੀ ਉਹਨਾਂ ਦੇ ਵੀਡੀਓ ਤੇ ਕਮੈਂਟ ਕਰ ਰਹੇ ਆ ਕੁੱਤੇ ਰੀਅਲਟਰ, ਫਿਰ ਕਹਿ ਰਹੇ ਆ ਜੀ ਕਿ ਦੇ ਆਰ ਸੈਲਿੰਗ ਡ੍ਰੀਮਸ ਬਿਕੋਜ਼ ਬਾਇਰਸ ਆਰ ਸਲੀਪਿੰਗ। ਕਿਹੜਾ ਬਾਇਰ ਆ ਜਿਹੜਾ ਸੁੱਤੇ ਸੁਤਾਏ ਪ੍ਰੋਪਰਟੀਆਂ ਬਾਏ ਕਰਦਾ? ਮੈਨੂੰ ਦੱਸੋ ਤੁਸੀਂ ਗੱਲ। ਜੇ ਗਰੀਡ ਦੂਜੇ ਪਾਸੇ ਹੈਗੀ ਆ ਤਾਂ ਹੀ ਇਹ ਕੰਮ ਹੁੰਦੇ ਆ। ਪਹਿਲੀ ਗੱਲ ਤਾਂ ਇਹ ਕਿ ਬਾਇਰ ਹੀ ਤੁਹਾਨੂੰ ਕਹਿੰਦੇ ਆ, ਉਹ ਤੁਹਾਡੇ ਤੋਂ ਜ਼ਿਆਦਾ ਸਿਆਣੇ ਹੋ ਜਾਂਦੇ ਆ ਸਰਬਜੀਤ ਜੀ। ਉਹ ਕਹਿਣਗੇ ਆਹ ਮਕਾਨ ਲੈ ਦੇ ਤੇ ਇੰਨੇ ਦਾ ਲੈ ਦੇ, ਆਪਾਂ ਇੰਨੇ ਦਾ ਵੇਚ ਦੇਣਾ, ਆਪਾਂ ਨੂੰ ਪੱਕਾ ਵਿਸ਼ਵਾਸ ਆ। ਮੈਂ ਖੁਦ ਬੰਦਿਆਂ ਨੂੰ ਜਾਣਦਾ 2 ਕੁ ਨੂੰ ਜਿਹੜੇ ਇਹੀ ਕੰਮ ਕਰਦੇ ਆ, ਬੜੇ ਮੂੰਹ ਭਾਰ ਡਿੱਗੇ ਆ। ਮੈਂ ਉਹਨਾਂ ਨੂੰ ਬੜਾ ਮਨਾ ਕੀਤਾ, ਮੈਂ ਕਿਹਾ ਸਰ ਜੀ ਨਾ ਇਹਦੇ 'ਚ ਇੰਨੇ ਪੈਸੇ ਲਾਇਓ, ਇਟ ਇਜ਼ ਨਾਟ ਗੋਇੰਗ ਟੂ ਬੀ ਵਰਥ ਇਟ। ਪਰ ਨਹੀਂ ਹਟੇ। ਫਿਰ ਉਹ ਜਿਹੜੇ ਏਜੰਟਾਂ ਦੇ ਧੱਕੇ ਚੜੇ ਆ, ਮੈਂ ਤਾਂ ਨਾ ਕਰ ਦਿੱਤੀ, ਆਈ ਡਿਡਨਟ ਵਾਂਟ ਟੂ ਵਰਕ ਵਿਦ ਦੈਮ। ਫਿਰ ਜਿਹਨੇ ਚੜੇ ਆ ਉਹਨਾਂ ਨੇ ਪ੍ਰਾਈਵੇਟ ਮੋਰਗੇਜ ਲੈ ਕੇ ਦਿੱਤੀ। ਸੋ ਡੈਟ ਉੱਪਰ ਹੋ ਗਿਆ, ਪ੍ਰੋਫਿਟ ਘਟ ਗਿਆ। ਉਧਰ ਉਹਦੀਆਂ ਕੋਈ 6 ਕਿ 7 ਬਾਈਪਾਸ ਸਰਜਰੀਆਂ ਹੋਈਆਂ। ਹੀ ਵਾਜ਼ ਇਨ ਹਸਪੀਟਲ, ਹਿਸ ਡਾਟਰ ਵਾਜ਼ ਹੈਂਡਲਿੰਗ ਦਾ ਟ੍ਰਾਂਜੈਕਸ਼ਨ। ਮੈਨੂੰ ਕਹਿੰਦੀ ਤੂੰ ਇਹਨੂੰ ਸੇਲ ਕਰ ਦੇ। ਮੈਂ ਕਿਹਾ ਜੀ ਆਮ ਸੌਰੀ, ਆਈ ਕੈਨ ਨਾਟ ਡੂ ਦੈਟ, ਵਾਟ ਯੂ ਆਰ ਲੁਕਿੰਗ ਐਟ ਆਈ ਕੈਨ ਨਾਟ ਡਿਲੀਵਰ। ਸੋ ਉਹਨਾਂ ਨੇ ਕਿਸੇ ਹੋਰ ਨਾਲ ਜਾ ਕੇ ਫਿਰ ਲਿਸਟ ਕੀਤਾ, ਉਹਦੇ ਨਾਲ ਵੇਚਿਆ। ਮਸਾਂ ਹੀ ਈਵਨ ਆਊਟ ਵੀ ਨਹੀਂ ਹੋਏ। ਉਹ ਹੋਏ ਕਿ ਹੋਏ ਹੀ ਨਹੀਂ ਈਵਨ ਆਊਟ। ਦੈਟ ਵਾਜ਼ ਬਿਗੇਸਟ ਗੈਪ ਦੇਅਰ। ਸੋ ਕੌਣ ਗਲਤ ਹੈ ਇੱਥੇ? ਏਜੰਟ ਗਲਤ ਹੈ ਕਿ ਬਾਇਰ ਗਲਤ ਹੈ? ਸੋ ਇੱਕ ਚੀਜ਼ ਦੇ ਉੱਤੇ ਉਂਗਲ ਨਹੀਂ ਰੱਖਣੀ ਚਾਹੀਦੀ। ਆਮ ਰੀਅਲੀ ਸੌਰੀ, ਮੈਂ ਥੋੜੇ ਪ੍ਰੋਗਰਾਮ ਡਾਇਰੈਕਸ਼ਨ ਚੇਂਜ ਕਰ ਦਿੱਤੀ ਅੱਜ। I know, it's okay. We need to discuss all these things because these are very close to our hearts. ਕਿਉਂਕਿ ਅਸੀਂ ਮਾਰਕੀਟ ਦੇ ਵਿੱਚ ਯੈਸ ਵੀ ਆਰ ਸੇਲਸ ਪਰਸਨ। ਜਦੋਂ ਅਸੀਂ ਆਪਣਾ ਲਿਖਦੇ ਹਾਂ ਰੀਅਲ ਸਟੇਟ ਸੇਲਸ ਪਰਸਨ, ਇੰਸ਼ੋਰੈਂਸ ਸੇਲਸ, we are sales people, right? Yeah. But we need to understand that there is a very fine line. With the sales comes service. जी. We are not only salesperson, we are also service person. Absolutely. So if we are not going to serve the client, then why are you trying to make that sale? Yeah. So ਹਰ ਇੱਕ ਚੀਜ਼ ਲਈ So that ਆਪਣੀ means the ਕੁਲੀਗਸ ਨੂੰ primary ਜ਼ਿੰਮੇਵਾਰ। focus ਜਿਹੜਾ ਸਾਡਾ first ਹੁੰਦਾ ਆ slogan, client first. We always say client first. So ਤੁਸੀਂ ਉਸੇ ਨੂੰ follow ਨਹੀਂ ਕਰ ਰਹੇ। ਐਬਸੋਲਿਊਟਲੀ। ਤੇ ਪਰ ਤੁਸੀਂ ਮੈਂ ਫਿਰ ਤੁਹਾਨੂੰ ਪਹਿਲੀ ਦੂਜਾ ਹੀ ਸਵਾਲ ਜਿਹੜਾ ਇਹ ਰੂਲ ਪੁੱਛਦਾ, ਹੈ ਉਹਨੂੰ ਫੋਲੋ ਨਹੀਂ ਕਰ ਰਹੇ। ਮੈਂ ਤੁਹਾਨੂੰ ਦੂਜਾ ਸਵਾਲ ਇਹ ਪੁੱਛਦਾ ਕਿ ਚਲੋ ਠੀਕ ਹੈ, ਤੁਸੀਂ ਇਹ ਗੱਲ ਨੋਟ ਕੀਤੀ ਕਿ ਜਿਹੜੇ ਰੀਅਲਟਰ ਹੈਗੇ ਆ, ਐਜ਼ਿਊਮਿੰਗ ਤੁਹਾਡਾ ਐਕਸਪੀਰੀਅੰਸ ਕਰੈਕਟ ਹੈ, ਜਿਹੜੇ ਬੰਦਿਆਂ ਨੇ ਵੀਡੀਓ ਬਣਾਈ, ਕਿ ਤੁਸੀਂ ਨੋਟ ਕੀਤਾ ਕਿ ਹਾਂਜੀ ਉਹ ਗਲਤ ਪ੍ਰੋਮਿਸ ਕਰ ਰਿਹਾ। ਤੇ ਮੈਨੂੰ ਇਹ ਦੱਸੋ ਕਿ ਤੁਸੀਂ ਉਸ ਚੀਜ਼ ਨੂੰ ਫਿਕਸ ਕਰਨ ਲਈ ਕੀ ਕੀਤਾ? ਵਾਟ ਆਰ ਯੂ ਡੂਇੰਗ ਟੂ ਪ੍ਰੀਵੈਂਟ ਇਟ?
just bad mouth realtors, or you can make a suggestion. ਦੂਜੇ ਨੂੰ ਥੱਲੇ ਲਾ ਕੇ ਸੋਚਣਾ ਕਿ ਲੋਕੀ ਤੁਹਾਡੇ ਵੱਲ ਆਣਗੇ, ਵੈਨ ਯੂ ਆਰ ਟੇਂਟਿੰਗ ਯੂਰ ਓਨ ਪ੍ਰੋਫੈਸ਼ਨ ਜਿਹਦੇ ਤੁਸੀਂ ਰੋਟੀ ਕਮਾਣੀ ਹੈ, ਠੀਕ ਹੈ, ਤੇ ਤੁਸੀਂ ਕਿੱਦਾਂ ਗੱਲ ਕਰ ਸਕਦੇ ਹੋ ਇੱਦਾਂ ਦੀਆਂ ਲੋਕਾਂ ਦੀਆਂ ਪ੍ਰੋਪਰਟੀ ਚੱਕ ਕੇ ਤੁਸੀਂ ਐਨਾਲਾਈਜ਼ ਕਰਦੇ ਹੋ ਕਿ ਜੀ ਇਹਦੇ ਤੇ ਪ੍ਰੋਫਿਟ ਹੈਗਾ ਕਿ ਨਹੀਂ ਹੈਗਾ, ਇਹ ਤੁਸੀਂ ਖਰੀਦਣੀ ਚਾਹੀਦੀ ਕਿ ਨਹੀਂ। ਹੂ ਆਰ ਯੂ ਟੂ ਕਮੈਂਟ ਔਨ ਐਨੀ ਪ੍ਰੋਪਰਟੀ ਆਫ ਐਨੀ ਰੀਅਲਟਰ ਔਨ ਦ ਮਾਰਕੀਟ। ਜੇ ਮੈਂ ਹੁਣ ਤੁਹਾਡੀ ਲਿਸਟਿੰਗ ਤੇ the ਸਰਬਜੀਤ person ਜੀ doesn't have any authority. So I think like if the person doesn't stop, then you can also report them to Kriya or I don't know whatever is the authority, REBA or ਪਰ ਸਰਬਜੀਤ ਜੀ ਤੁਹਾਡੀ ਇੱਕ I'm ਲਿਸਟਿੰਗ not ਹੈ, ਤੁਹਾਡੀ ਲਿਸਟਿੰਗ ਹੈ, ਤੇ ਮੈਂ ਜੀ ਉਹਨੂੰ ਚੱਕ ਕੇ ਉਹਤੇ ਵੀਡੀਓ ਬਣਾ ਦਿੱਤੀ ਕਿ ਆਹ ਪ੍ਰੋਪਰਟੀ ਜਿਹੜੀ ਹੈ ਇਹ ਠੀਕ ਨਹੀਂ, ਇਹਦੇ ਤੇ ਇੰਨਾ ਪ੍ਰਾਈਸ ਲੱਗਾ, ਤੇ ਇਹਦੇ ਤੇ ਜੇ ਬਾਏ ਕਰਾਂਗੇ, ਜੇ ਇੰਨੀ ਐਪਰੀਸ਼ੀਏਸ਼ਨ ਲਵਾਂਗੇ ਤਾਂ ਇੰਨੇ ਪੈਸੇ ਤੁਹਾਡੇ ਆਉਣਗੇ। ਇਜ਼ ਇਟ ਅ ਗੁੱਡ ਇਨਵੈਸਟਮੈਂਟ ਔਰ ਬੈਡ ਇਨਵੈਸਟਮੈਂਟ, ਡਜ਼ ਇਟ ਮੇਕ ਸੈਂਸ? ਜੇ ਮੇਰੀ ਆਪਣੀ that is ਲਿਸਟਿੰਗ ਹੈਗੀ nobody's ਆ, business. ਸੁਣੋ That ਮੇਰੀ is nobody's business. It ਇੱਕ is ਮਿੰਟ, my property. ਇੱਕ ਮਿੰਟ ਸੁਣੋ, ਜੇ ਮੇਰੀ ਵੀ ਲਿਸਟਿੰਗ ਹਾਂਜੀ ਹੈਗੀ ਆ, ਮੇਰੀ ਆਪਣੀ ਲਿਸਟਿੰਗ ਹਾਂਜੀ ਹੈਗੀ ਹੈ, am I ਹਾਂਜੀ still allowed to do analysis on that property? I am not, no ਕਿਉਂਕਿ ਉਹ ਪ੍ਰੋਪਰਟੀ ਮੇਰੀ ਨਹੀਂ ਗੀ, ਮੈਂ ਲਿਸਟ ਕੀਤੀ ਹੈ, ਉਹ ਸੈਲਰ ਦੀ ਪ੍ਰੋਪਰਟੀ ਹੈ। ਸੈਲਰ ਕੈਨ ਕੁਐਸਚਨ ਮੀ, ਬਈ ਤੂੰ ਮੇਰੀ ਪ੍ਰੋਪਰਟੀ ਦੇ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਬਣਾ ਕੇ ਦੇਈ ਜਾਣਾ, ਐਂਡ ਦਿਸ ਇਜ਼ ਇਨਫ੍ਰਿੰਜਮੈਂਟ ਆਫ ਆਵਰ ਰਿਲੇਸ਼ਨਸ਼ਿਪ, ਸਿੰਪਲ yeah ਐਜ਼ ਦੈਟ। ਪਰ ਸਾਨੂੰ ਇੰਨੀ ਸਮਝ ਨਹੀਂ ਹੈਗੀ, ਤੇ ਅਸੀਂ ਬੜੀਆਂ ਵੱਡੀਆਂ ਗੱਲਾਂ ਲੱਗ ਕਰਕੇ ਲੋਕਾਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਐਵਰੀ ਡੈਮ ਥਿੰਗ ਇਜ਼ ਨਾਟ ਸਟਾਕ ਮਾਰਕੀਟ, ਦਿਸ ਇਜ਼ ਵਾਟ ਆਈ ਵਾਂਟ ਟੂ ਸੇ, ਐਂਡ ਪੀਰੀਅਡ, ਵੀ ਮੂਵ ਔਨ। just one more thing I will add to this statement is unfortunately people will fall for those things and they will go to that person. ਪਤਾ ਕੀ ਆ ਉਹਨਾਂ ਦਾ ਫਾਰਮੂਲਾ ਕੀ ਹੈ ਕਿ ਉਹ ਗੱਲ ਕਰੋ ਜਿਹੜੀ ਲੋਕੀ ਸੁਣਨਾ ਚਾਹੁੰਦੇ ਆ। ਹੁਣ ਜੇ ਮੈਂ ਰੀਅਲਟਰ ਨੂੰ ਗਾਲਾਂ ਕੱਢਣੇ Precisely. ਸ਼ੁਰੂ ਕਰ ਦਵਾਂ with the hope that people will trust me, do you think they are going to trust me? They will never trust you. ਇੱਕ ਅਸੂਲ ਹੈ ਜ਼ਿੰਦਗੀ ਦਾ ਸਰਬਜੀਤ ਜੀ, ਕਿ ਜੇ ਤੁਸੀਂ ਕਿਸੇ ਨੂੰ ਬੈਡ ਮਾਊਥ ਕਰਦੇ ਹੋ, ਪਹਿਲਾਂ ਤੁਸੀਂ ਥੱਲੇ ਹੋ ਜਾਂਦੇ ਹੋ ਦੂਜੇ ਦੀ ਨਜ਼ਰ ਦੇ ਵਿੱਚ। ਆਪਣੀ ਤਾਂ ਹੁੰਦੇ ਹੋ, Exactly. ਦੂਜੇ ਦੀ ਨਜ਼ਰ 'ਚ ਥੱਲੇ ਹੁੰਦੇ ਹੋ। ਈਵਨ ਵੈਨ ਯੂ ਗੋ ਔਨ ਅ ਲਿਸਟਿੰਗ ਪ੍ਰੈਜੈਂਟੇਸ਼ਨ, ਜਿੱਥੇ ਦੂਸਰਾ ਏਜੰਟ ਵੀ ਆ ਕੇ ਮਿਲਿਆ ਹੋਏ, you should never say bad words about that realtor, क्योंकि saying anything is going to hurt your industry. So stay away from 100% these Paul things. ji, 100%. Even that is my formula in life also, not only into the industry. ਜੇ ਅਸੀਂ ਕਿਸੇ ਨੂੰ ਬੁਰਾ ਕਹਿੰਦੇ ਆ ਤੇ ਇਹ ਦੇਖੋ ਵੀ ਅਸੀਂ ਉਹਨੂੰ ਕਿਹੜੀ ਨਜ਼ਰ ਨਾਲ ਦੇਖ ਰਹੇ ਹਾਂ। जी So try to find good and like I'm gonna share this. This is just always on my table. हम्म What does it say? If you can say, right? My first sale, हाँ जी right? And it has my card on it. हम्म This is सोनी जी कुड़ी तुसी हो कर दो ते बस मैं कदी कदी इवें ही टशन जिहा मार लेनी होनी। अच्छा So this is the uh, small model of a house I got from the listing agent हम्म because that was my first transaction and I just told her like hey, this is my first transaction, so if there is anything missing in the paperwork, just give me a call and say, Sarab, you missed this, so can you go back to your clients and get this done for us, right? that was very cute of you. So I just, and we did that transaction, we closed the deal, and when we went to get the keys, I go with my clients to जी get the keys, right? So we went to get the keys, so she gave me this. This is so beautiful. Look at this. My first sale. yeah I will never forget. Otherwise, we forget, yeah, what was our first transaction. ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਵਧੀਆ ਗੱਲ So ਕੀਤੀ this ਤੁਸੀਂ। is even like after 20 years, I will not forget which was my first transaction. So you need to have that mutual respect for each other because If you I did not want cannot her to judge me. respect your industry, then you should not be in this In industry.
Period. Get out of it. If your sole purpose is to badmouth other realtors so you can earn business, it's not going to happen. Again, period. ਹੁਣ ਮੈਂ So ਤੁਹਾਨੂੰ if you ਇੱਕ don't have ਦੱਸ ਰਹੀ mutual ਸੀ respect for people in your industry, you will be seeing end of day very soon, because it's not how it works. People lose trust. Your fellow colleagues will not trust you in the future. So ਜੇ everything, I ਮੈਂ will ਤੁਹਾਡਾ again repeat, everything is not stock market. Houses ਨਾਟ are ਓਨਲੀ ਸਟਾਕ emotional. ਮਾਰਕੀਟ ਪਾਲ ਜੀ, Now ਜਿਹੜੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ housing is ਕਰਨ ਲੱਗੀ ਸੀ emotional, Sarabjit. 100%. It is not business. Stocks are purely business. You are 100% right. That's what housing, and I was just talking to somebody like housing and insurance. These two are very personal, very emotional. Pehli gal, Yeah. housing is the biggest purchase of anyone's lifetime. That is the biggest purchase that you make. And if you in the market, anybody, any fellow realtor or any fellow associate is bad mouthing the person, to bad mouthing the person who is trusted by the market for their biggest purchase of life, biggest purchase of life. Nobody, we don't go and buy millions of dollars of stuff every day, right? Second comes insurance. Why insurance? Because insurance starts after death. Do we talk about it before death? So it starts after death. Another critical illness, it starts after sickness, after injury, after disability. Mm-hmm. So these two things are very emotional, very sentimental. They So are. I think when we are commenting on these, not only as professionals, as certified professionals, I would say, Ji. but also as a common man, Yeah. we should be very cautious about it. That how Absolutely many right. people are we hurting in this way when we say that? Yeah. It's not And about is hurt. it It's even only worth because saying? they should understand the way people talk is very imperative to how you will be perceived in your life. क्योंकि लोकी सब देखते हैं, पब्लिक सब जानती है. When you start bad mouthing people, you will never make a good impression on anyone. ਇਹ ਜਿਹੜੀ ਹੈ ਨਾ ਸਾਡੇ ਗੱਲ ਹੈ ਕਿ ਪੱਕੀ ਗੱਲ ਤੁਸੀਂ ਲਿਖ ਲਓ ਕਿ ਨਾ ਕਿਸੇ ਨੂੰ ਮੰਦਾ ਬੋਲੀਏ ਤੇ ਨਾ ਹੀ ਇਹੋ ਜਿਹਾ ਕੰਮ ਕਰੀਏ ਤੇ ਲੋਕੀ ਕਹਿਣ ਯਾਰ ਇਹ ਤਾਂ ਆਪਸ ਵਿੱਚ ਕੁੱਕੜਾਂ ਵਾਂਗ ਲੜੀ ਜਾਂਦੇ ਆ. ਠੀਕ ਹੈ, ਜੇ ਤੁਹਾਡੀ ਜ਼ਿਆਦਾ ਅਲਾਈਨਮੈਂਟ stock market chair, then what the hell are you doing in real estate industry? So ਚਲੋ you ਉਹ ਤੇ cannot ਅਸੀਂ evaluate two things on the same measure. Housing ਨਹੀਂ is ਉਹ totally ਚਲੋ different. ਉਹਨਾਂ ਦੀ ਹੈ Emotional ਨਾ. purchase है. Emotional purchase, yeah. People have their ambition, their hopes, their future in this, but in stock market they are ready to suffer losses. This is what they see. But in housing, they want to make profit over the long term, because it's the kind of investment, but it's not 100% investment. It is somebody's residence, like they say, Yes. dreams. They see They their raise their family families. growing up in the house. They see their future flourishing in the house. So it's a Yes. lot more than those silly numbers. ਬਾਕੀ ਇਹ ਗੱਲ ਹੈ Oh yeah, ਕਿ sure. ਲੋਕਾਂ ਨੇ ਪੈਸੇ ਕਮਾਏ ਵੀ ਹੈ. ਜੇ ਏਜੰਟ ਕਿਸੇ ਨੇ ਕਿਹਾ ਵੀ ਹੋਣਾ ਨਾ ਮੈਂ ਤੁਹਾਨੂੰ 2 ਲੱਖ ਕਮਾ ਦੂੰਗਾ, at that particular time and in that market, that was doable. ਕੀਤੇ ਆ ਲੋਕਾਂ ਨੇ, ਇਹੋ ਜਿਹੀ ਕੋਈ ਗੱਲ ਨਹੀਂ. ਸੋ ਇਹ ਕਹਿਣਾ ਕਿ ਜੀ ਨਹੀਂ ਮੈਂ ਹੀ ਜਿਹੜਾ ਉਹ ਕਿਹੜਾ ਸੀਗਾ ਜੀ ਉਹ ਮੈਂ ਹੀ ਚਾਣਕ ਹਾਂ ਹਰ ਇੱਕ ਚੀਜ਼ ਦਾ, that is not working. Right, simple as that. ਜੀ ਮੈਨੂੰ ਥੋੜਾ ਜਿਹਾ I took I know. notice, and I don't care if the person feels upset about it, but I have taken a serious note of this thing and I'm going to comment. I did comment already on the video. No, that's true. That's what, like, I wanted to share this when you were sharing that there is a Facebook group that I'm a member of, and there this lady posts, "Hey, my realtor bought us a house which were exactly the kind of we were looking for, and it was a bit over our budget, but it's a beautiful house. So I want to thank my realtor. So what Absolutely shall I right. do?
Absolutely, and I would So the like to people ask. were there, Ji. people were there who were commenting, hey, you can buy her a thank you gift, or you can buy her a bag of chocolates or something. And there were also people who were commenting, oh, they should be thanking you, you gave them the opportunity to make money and this and that. And then that lady who had posted, she was like, yes, I gave the opportunity to them to make money, but she worked hard. She, Absolutely. I don't know how many miles she drove, I don't know how many times she had to give her babies to the babysitter, Hmm. I don't know how many times, like how many houses she showed us. So she I have. found Ji, ji. the house that they were looking for, that we were looking for. So I really want to thank her. I could not increase her commission because we were the buyers, but I like to thank her. So ਤੁਹਾਨੂੰ ਮੈਂ there ਦੱਸਾਂ are people who are like that as well. ਸਰਬਜੀਤ ਜੀ, ਮੈਂ ਲਿਸਟਿੰਗ ਏਜੰਟਸ ਨੂੰ ਟੈਸਟੀਮੋਨੀਅਲ ਭੇਜੇ ਹੋਏ ਆ। ਉਹਨਾਂ ਨੇ थोड़ी सी ਵੀਡੀਓ वॉल्यूम अप ਟੈਸਟੀਮੋਨੀਅਲ करें. ਭੇਜੀ ਹੈ ਕਿ ਇਟ ਵਾਸ ਫੈਬੂਲਸ ਵਰਕਿੰਗ ਵਿਦ ਯੂ ਆਰ ਵੈਰੀ ਪ੍ਰੋਫੈਸ਼ਨਲ ਐਂਡ ਕਾइंड। So क्योंकि at end of the day we have a relationship to carry. They are all our industry's brother and sisters in the profession. We have to respect them. ਜੇ ਤੁਹਾਨੂੰ Yeah. ਕੋਈ ਆਈਸੋਲੇਟਡ ਇੰਸੀਡੈਂਟ ਲੱਗਦਾ ਕਿ ਇਹ ਗਲਤ ਹੋਇਆ, ਜਾਂ ਤੁਹਾਨੂੰ ਕਿਸੇ ਬਾਇਰ ਨੇ ਆ ਕੇ ਕਿਹਾ ਜੀ ਤੁਹਾਨੂੰ ਕਿ ਜੀ ਮੈਂ ਮਕਾਨ ਲਿਆ ਸੀ, ਮੈਨੂੰ ਕਿਹਾ ਸੀ 3 ਲੱਖ ਮਿਲ ਜਾਏਗਾ ਤੇ ਹੁਣ ਦੇਖੋ ਜੀ ਆਹ ਹੋ ਗਿਆ, did anyone say anything to you? ਤੁਸੀਂ ਤਾਂ ਕਿਸੇ ਦੀ ਲਿਸਟਿੰਗ ਦੀ ਗੱਲ ਹੀ ਨਹੀਂ ਕਰ ਸਕਦੇ ਵਿਦਆਊਟ Even if ਐਕਸਪ੍ਰੈਸ they ਰਿਟਰਨ, come, but without I'm express sorry, I'm written gonna permission, cut you here. without express written permission, एक मिनट रुक जाओ, हाँ. without any express written permission you cannot talk about any agent's listing at all, let alone Uh, give the numbers and do the statistics on this. This is not right. Even your own brokerage listing, you may not be able to talk without the consent from the seller that, hey, Mr. Seller, I am doing a analytical video on your listing, are you okay with it, can I do it? Then you do it. ਇਹ ਨਹੀਂਗਾ ਕਿ ਇੱਕ ਪਬਲਿਕ ਪਲੇਟਫਾਰਮ ਤੇ ਚੀਜ਼ਾਂ ਲੱਗਿਆ ਤੇ ਜੋ ਮਰਜ਼ੀ ਉੱਥੇ ਚੱਕ ਕੇ ਉਗਲਦੇ ਰਹੋ. It doesn't work. You can't just throw up on any listing that you see. Sorry for that, ji. Paul No. ji, not only a written consent from the buyer as from the seller, right? But here I would say also from the buyer, because you are also putting the buyer down that you made a wrong purchase, and also from both the realtors who were in the deal. Yeah, the So buyer that can person, come if you back to you if later and say, hey, can you take that video down because you are bad mouthing my property. I did that. Yeah. I bought this house, and just after a year or so, I was googling up for something, and my property came on Google that it is still available. Yeah, they can get it for this much, and all that. And it was the listing agent, right? And they said, contact us. I picked up the phone and called. How come my property is there for sale? Absolutely. That's Potentially true. available for sale. It was written potentially available for sale. बच I के said, did I रहना talk रे to you? बाबा, बच के रहना रे, मेरी तुझ पे So नजर थी. that's when after 1.5 year, he was just advertising my property for 1.5 year. ਚਲੋ ਸਰਬਜੀਤ ਜੀ, ਆਪਾਂ ਬਹੁਤ ਅਟੈਂਸ਼ਨ ਦੇਤੀ ਇਹਨਾਂ ਬੰਦਿਆਂ ਨੂੰ, ਪਰ ਮੇਰਾ ਜੋ ਕਹਿਣ ਦਾ ਮਤਲਬ ਸੀ ਹੈ ਕਿ ਯੂ ਸ਼ੁਡ ਰਿਸਪੈਕਟ ਯੂਰ ਇੰਡਸਟਰੀ, ਯੂ ਸ਼ੁਡ ਰਿਸਪੈਕਟ ਦ ਪੀਪਲ who own the houses and those who are going to buy the house. You cannot be analytical guru of every damn thing on this planet. Period. ਸੋ ਅਸੀਂ ਤੁਹਾਡੀ ਗੱਲ ਕਰਦੇ ਹਾਂ 10% ਦੀ, ਪਰ ਪਹਿਲਾਂ ਇੱਕ ਛੋਟੀ ਜਿਹੀ ਗੱਲ ਦੱਸਦੀ ਜਿਹੜੀ ਕੈਨੇਡੀਅਨ ਮੌਰਗੇਜ ਟ੍ਰੈਂਡਸ ਵੱਲੋਂ ਆਈ ਹੈ। ਉਹ ਕਹਿੰਦੇ ਜੀ ਕੈਨੇਡਾਜ਼ ਇਨ ਹੈਡਲਾਈਨ ਇਨਫਲੇਸ਼ਨ ਰੀਡਿੰਗ ਟਿਕਡ ਅਪ ਇਨ April। ਮਜ਼ੇ ਦੀ ਗੱਲ ਹੈ ਕਿ ਮੈਨੂੰ ਇਹਨਾਂ ਚੀਜ਼ਾਂ ਪਤਾ ਨਹੀਂ, ਪਰ ਮੈਂ ਪ੍ਰੋਗਰਾਮ ਜ਼ਰੂਰ ਕਹਿਣਾ। ਐਨੀ 5-month de-acceleration streak, the consumer price index came in at 4.4% in April, a tick up from 4.3% growth recorded in March. ਸੋ ਹੈਰਾਨੀ ਦੀ ਗੱਲ ਹੈ ਕਿ 4.3 ਤੋਂ 4.4 ਮੇਰੇ ਲਈ ਤਾਂ ਇੱਕ ਬੜਾ ਛੋਟਾ ਜਿਹਾ ਨਿਗਲੀਜੀਬਲ ਚੇਂਜ ਹੈ, ਛੋਟਾ ਜਿਹਾ। ਪਰ ਇਹਨਾਂ ਲਈ ਦੇਖੋ ਇਹ ਡਾਟਾ ਕਿੰਨਾ ਇੰਪੋਰਟੈਂਟ ਹੈ, ਕਿਉਂਕਿ ਸੋਚਦਾ 0.1% may translate to millions of dollars, who knows। ਠੀਕ ਹੈ ਨਾ Who ਜੀ, knows? ਇਹ ਸਟੈਟਿਸਟਿਕ ਕਹਿਣ ਦਾ ਡੇਟਾ ਹੈਗਾ ਜੀ। ਕਹਿੰਦੇ ਜਿਹੜੀ ਐਕਸਲਰੇਸ਼ਨ ਹੋਈ ਸੀਗੀ, that was driven in part by increases in rent which was 6.1% over the last year, gasoline again 6% over last year, and mortgage interest cost 28.5% above
Last year, it marked the first month-over-month increase in inflation since June 2022. ਹੁਣ ਜਿਹੜੀਆਂ ਰਾਈਜ਼ਿੰਗ ਸ਼ੈਲਟਰ ਕਾਸਟ, ਕਿਉਂਕਿ ਸਾਰੀਆਂ ਸ਼ੈਲਟਰ ਕਾਸਟ ਬਣ ਜਾਂਦੇ ਨੇ ਸਰਬਜੀਤ ਜੀ, ਤੇ ਰਾਈਜ਼ਿੰਗ ਸ਼ੈਲਟਰ ਕਾਸਟ ਜਿਹੜੀ ਹੈ 4.9% was the biggest contributor to headline CPI in the month, accounting for a third of overall growth. ਜਿੰਨੀ growth ਹੋਈ ਹੈ ਉਹਦਾ ਤੀਜਾ ਹਿੱਸਾ ਜਿਹੜਾ ਸ਼ੈਲਟਰ ਕਾਸਟ ਵੱਲੋਂ ਮੂਵ ਕੀਤਾ ਗਿਆ। ਜਿਹੜੀ ਮੌਰਗੇਜ ਇੰਟਰਸਟ ਕਾਸਟ ਹੈਗੀ ਆ, ਇਹ ਸਬ ਕੰਪੋਨੈਂਟ ਆਫ this overall inflation measurement continue to rise at an annual pace of 28.5% in April as more mortgages were initiated or renewed at higher interest rates. This is what Statistics Canada says. So that means it is up by 26.4% growth in March and 23.9% in February. Housing costs continued to edge down with the homeowners replacement cost index slowing for the 12th consecutive month at 0.2% in April, down from 1.7% in March. ਸੋ ਉਹਨੇ ਦੇ ਨਾਲ ਇਹ ਕਹਿੰਦੇ ਜਿਹੜੇ ਦਰਵਾਜ਼ੇ ਹੈ ਜੀ ਉਹ ਖੁੱਲ ਗਏ ਆ। ਆਪਾਂ ਥੋੜੀ ਜਿਹੀ ਗੱਲ ਕਰਾਂਗੇ, ਇੱਕ ਛੋਟਾ ਬ੍ਰੇਕ ਲੈ ਕੇ ਮੁੜ ਕੇ ਵਾਪਸ ਆਉਂਦੇ ਹਾਂ, ਦਿਮਾਗ ਨੂੰ ਕੂਲ ਕਰਦੇ ਹਾਂ। ਤੁਸੀਂ ਵੀ ਇੱਕ ਕੋਲਡ ਡਰਿੰਕ ਪੀਓ ਤੇ ਮੈਂ ਵੀ ਪਾਣੀ ਦਾ ਗਲਾਸ ਪੀ ਕੇ ਫਿਰ ਵਾਪਸ ਆਉਂਦੇ ਹਾਂ। ਇੱਥੇ ਰਿਓ, ਜਾਇਓ ਨਾ ਕਿਤੇ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Chima. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Chima, 647-333-2273. Better call Paul and get moving. Do you want to shop right without burning your pockets? If yes,
please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P.Jan is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P.Jan Professional Corporation. PC24RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24 TV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਸਾਨੂੰ ਅਫਸੋਸ ਹੈ ਕਿ ਸਾਡੀ ਟਿਕਟੋਕ ਤੇ ਆਡੀਓ ਨਹੀਂ ਸੀ ਜਾ ਰਹੀ। ਸਾਨੂੰ ਹੁਣੇ ਸਾਡੇ ਇੱਕ ਦੋਸਤ ਨੇ ਜਿਹਨਾਂ ਦਾ ਨਾਮ ਰਾਜ ਹੰਸ ਹੈ ਜੀ, ਉਹਨਾਂ ਨੇ ਦੱਸਿਆ ਕਿ ਆਡੀਓ ਨਹੀਂ ਸੀ ਆ ਰਹੀ। ਬਹੁਤ ਬਹੁਤ ਸ਼ੁਕਰੀਆ ਰਾਜ ਹੰਸ ਜੀ, ਤੁਸੀਂ ਸਾਡੇ ਇੱਕ ਸੇਵੀਅਰ ਹੋ, ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਆ ਫੁੱਲ ਫਲ ਨਾ ਭੇਜਿਆ ਕਰੋ, ਤੁਹਾਡਾ ਸਾਡੇ ਲਈ ਪਿਆਰ ਹੀ ਬਹੁਤ ਵੱਡੀ ਚੀਜ਼ ਆ ਤੇ ਸਾਨੂੰ ਫਖਰ ਹੁੰਦਾ ਜਦੋਂ ਸਾਡੇ ਨਾਲ ਜੁੜਦੇ ਹੋ। ਐਂਡ ਵੀ ਆਰ ਸੋ ਗਲੈਡ ਟੂ ਸੀ ਯੂ ਹੇਅਰ ਇਨ ਆਲ ਆਵਰ ਬ੍ਰੌਡਕਾਸਟ। ਤੁਸੀਂ ਜੀ ਫੁੱਲ ਤਾਂ ਸਾਰੇ ਤੁਹਾਡੇ ਵਾਸਤੇ ਹੈ, ਮੈਨੂੰ ਤਾਂ ਨਹੀਂ ਕਿਸੇ ਨੇ ਫੁੱਲ ਭੇਜਿਆ, ਪਰ ਘੱਟੋ ਘੱਟ ਆਈ ਲਵ ਫਲਾਵਰਸ ਯੂ ਸੀ, ਤਾਂ ਸਾਰੇ ਰੋਜ਼ ਫਲਾਵਰ ਆ ਰਹੇ ਤੁਹਾਡੇ ਵਾਸਤੇ, ਦੇਖ ਲਓ ਤਾਂ ਹੀ ਆ ਰਹੇ ਆ। ਰਾਜ ਹੰਸ ਜੀ ਨੂੰ ਪਤਾ ਕਿ ਤੁਹਾਨੂੰ ਕੀ ਚਾਹੀਦਾ, ਉਹ ਫੁੱਲ ਤਾਂ ਫੁੱਲ ਭੇਜੀ ਜਾ ਰਹੇ ਆ, ਬਹੁਤ ਵੱਡੀ ਗੱਲ ਹੈ। ਆਵਾਜ਼ ਨਹੀਂ ਸੀ ਜਾ ਰਹੀ, ਸਾਨੂੰ ਉਹਨੇ ਪਤਾ ਲੱਗਿਆ ਉਹਨਾਂ ਦੀ ਆਡੀਓ ਤੋਂ। That's sweet of him. Thank you so much, Rajans ji. We are blessed to have you. And somehow I will find a way to connect with him through our live broadcast. ਮੈਂ ਉਹਨਾਂ ਨੂੰ ਵੈਸੇ ਇੱਕ ਸੱਦਾ ਦਿੱਤਾ ਹੋਇਆ ਕਿ ਸਾਡੇ ਨਾਲ ਕਿਸੇ ਦਿਨ ਤੁਸੀਂ 8:30 ਤੋਂ 9:30 ਦੀ ਲਾਈਵ ਬ੍ਰੌਡਕਾਸਟ ਆ ਜਾਓ। ਤੇ ਉਹਨਾਂ ਲਈ ਇਟਸ ਟੂ ਅਰਲੀ, ਕਿਉਂਕਿ 3 ਘੰਟੇ ਦਾ ਡਿਫਰੈਂਸ ਹੈ ਟਾਈਮ ਦੇ ਵਿੱਚ। ਪਰ ਕੋਈ ਨਹੀਂ, ਭਾਵੇਂ 10 ਮਿੰਟ ਲਈ ਆਓ, 15 ਮਿੰਟ ਲਈ ਆਓ ਜ਼ਰੂਰ ਕਿਸੇ ਦਿਨ। ਹੰਸ ਭਾਜੀ, we look forward to see you in our program. ਤੁਹਾਡੇ ਨਾਲ ਕੋਈ ਸੋਹਣੀ ਗੱਲ ਕਰਾਂਗੇ, ਕੁਝ ਸਿੱਖਾਂਗੇ ਤੁਹਾਡੇ ਕੋਲੋਂ। ਸਰਬਜੀਤ ਜੀ, ਇਹਨਾਂ ਦੀ ਆਵਾਜ਼ ਬੜੀ ਮਿੱਠੀ ਆ, ਇਹ ਗਾਣੇ ਗਾਉਂਦੇ ਆ ਤੇ ਇਹਨਾਂ ਦਾ ਜਿਹੜਾ ਮੁਹਾਂਦਰ ਹੈ ਨਾ ਜੀ, ਤੁਸੀਂ ਕਈ ਵਾਰੀ ਭੁੱਲ ਜਾਣਾ ਕਿ ਇਹ ਕਿਸੇ ਨਾ ਕਿਸੇ ਫਿਲਮ ਐਕਟਰ ਨਾਲ ਜ਼ਰੂਰ ਮਿਲਦਾ, ਜਿਹੜੇ ਆਪਣੇ ਜ਼ਮਾਨੇ ਰਾਜ ਬੱਬਰ ਵਰਗੇ ਲੱਗਦੇ ਥੋੜੇ ਜਿਹੇ, ਮੈਂ ਦੇਖਿਆ ਸੀ। ਅੱਛਾ, ਲਓ ਜੀ ਰਾਜ ਹੰਸ ਜੀ, ਤੁਹਾਡੀ ਚੈਕਿੰਗ ਹੋ ਚੱਲੀ ਹੈ, ਤੁਹਾਨੂੰ ਇਹਨਾਂ ਨੇ ਵੈਲੀਡੇਟ ਕਰ ਦਿੱਤਾ। ਸਰਬਜੀਤ ਅਪਰੂਵਡ, ਤੁਹਾਨੂੰ ਰਾਜ ਬੱਬਰ ਦਾ ਖਿਤਾਬ ਦੇ ਦਿੱਤਾ। ਸੋ ਇਨਫਲੇਸ਼ਨ ਵਧੀ ਜਾ ਰਹੀ ਹੈ, ਕਹਿੰਦੇ ਆ ਵੀ ਇਹਦਾ ਅਸਰ ਪਊਗਾ ਇੰਟਰਸਟ ਰੇਟ 'ਤੇ ਕਿ ਨਹੀਂ ਪਊਗਾ। ਮੇਰੇ ਹਿਸਾਬ ਨਾਲ ਤੇ ਨਹੀਂ ਪੈਣਾ। ਇਹ ਕਹਿੰਦੇ ਆ ਉਹ ਖੜੇ ਪਾਣੀ 'ਚ ਹਲਕੀਆਂ ਤਰੰਗਾਂ ਨੇ, ਉਹ ਕੋਈ ਗੱਲ ਨਹੀਂ, ਇਹ ਵੀ ਸੈਟਲ ਹੋ ਜਾਣੇ। ਬੈਂਕ ਆਫ ਕੈਨੇਡਾ ਤੇ ਸਾਨੂੰ ਪੂਰਾ ਮਾਣ ਹੈ ਜੀ, ਉਹ ਇਹਨੂੰ ਜਿਹੜਾ ਪੂਰਾ ਨੱਪ ਦੇਣਗੇ ਜੋ ਵੀ ਇਹਦਾ ਉਛਾਲ ਆ ਰਿਹਾ। ਅਲਟੀਮੇਟਲੀ ਕੀ ਹੈ ਕਿ ਇਹ ਚੀਜ਼ਾਂ ਥੱਲੇ ਤਾਂ ਜਾਣਾ ਹੀ ਜਾਣੇ। ਲੋ ਜੀ, ਰਾਜ ਹੰਸ ਜੀ ਕਹਿੰਦੇ ਯੂ ਮੇਡ ਹਰ ਡੇ, ਹੀ ਇਜ਼ ਵੈਰੀ ਹੈਪੀ ਵਿਦ ਵਾਟ ਯੂ ਜਸਟ ਸੈਡ। ਸੋ ਪਤਾ ਕੀ ਹੈ ਸਰਬਜੀਤ ਜੀ, ਸਾਨੂੰ ਆਪਣੀ ਜ਼ਿੰਦਗੀ 'ਚ ਨਾ ਚੰਗੇ ਬੰਦਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਇਹ ਮੈਂ ਇਹਨੂੰ ਫਰਮਲੀ ਬਿਲੀਵ ਕਰਦਾ। ਤੇ ਜ਼ਰੂਰ ਵੀ ਸ਼ੁੱਡ ਟੇਕ ਸਮ ਟਾਈਮ ਆਊਟ ਆਫ ਅਵਰ ਰੂਟੀਨ ਐਂਡ ਸੇ ਸਮਥਿੰਗ ਐਪਰੀਸ਼ੀਏਟਿੰਗ all these great personalities. Otherwise ਸਾਡਾ ਸਾਰਾ ਜਿਹੜਾ ਨੈਟ ਹੈ ਨਾ ਜੀ, ਭਰਿਆ ਪਿਆ ਨੈਗੇਟਿਵਿਟੀ ਨਾਲ। ਨੈਗੇਟਿਵਿਟੀ ਤਾਂ ਤੁਸੀਂ ਕਹਿ ਲਓ ਜੀ, ਇੱਕ ਦੇ ਨਾਲ 10 ਫ੍ਰੀ ਮਿਲਦੀ ਹੈ। ਤੁਸੀਂ ਇੱਕ ਚੱਕੋ ਤਾਂ 10 ਉਹ ਕਹਿਣਗੇ ਹੋਰ ਲੈ ਜਾਓ ਨਾਲ ਚੱਕ ਕੇ। ਪੋਜ਼ਿਟਿਵਿਟੀ ਨਹੀਂ ਲੱਭਦੀ। ਸੋ ਯੂ ਹੈਵ ਟੂ ਫਾਈਂਡ ਪੋਜ਼ਿਟਿਵ ਪੀਪਲ ਐਂਡ ਵਰਕ ਵਿਦ ਦੈਮ। ਤੇ ਪੋਜ਼ਿਟਿਵਿਟੀ ਦੀ ਗੱਲ ਕਰੀਏ ਤੇ ਸਭ ਤੋਂ ਵੱਡੀ ਪੋਜ਼ਿਟਿਵਿਟੀ ਕੀ ਹੈਗੀ ਆ ਕਿ ਜ਼ਿੰਦਗੀ ਚਲਦੀ ਰਹਿਣੀ ਚਾਹੀਦੀ ਹੈ। ਜੀਵਨ ਚਲਨੇ ਕਾ ਨਾਮ, ਚਲਤੇ ਰਹੋ ਸੁਬਹ ਸ਼ਾਮ, ਇਹ ਰਸਤਾ ਕੱਟ ਜਾਏਗਾ ਮਿੱਤਰਾ। ਹਾਂਜੀ, ਕੁਛ ਇੱਦਾਂ ਦਾ ਗਾਣਾ ਹੁੰਦਾ ਜੀ ਕਿਸੇ ਜ਼ਮਾਨੇ 'ਚ। ਜੇ ਮੈਂ ਗਾਣ ਲੱਗਾ ਤੇ ਲੋਕਾਂ ਨੇ ਜਿਹੜੇ 1-2 ਦੇਖਦੇ ਨੇ ਪ੍ਰੋਗਰਾਮ ਬੰਦ ਕਰ ਦੇਣਾ।
so I would keep it here. So ਬਿਲਕੁਲ ਤੁਸੀਂ ਸਹੀ ਕਿਹਾ ਪੌਲ ਜੀ ਕਿ ਸਾਨੂੰ not only like we should, as I think human eye is very keen on finding bad, ਜੀ, very keen. ਸੋ ਮੇਰੀ ਗੱਲ ਪੂਰੀ ਸੋ ਕਰ ਲੈਣ ਮਤਲਬ ਦਿਓ। ਵਾਈਟ ਤੁਸੀਂ ਬੋਰਡ ਦੇ ਵਿਸ਼ਾਲ ਉੱਤੇ ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ। ਸੋ ਜੀਵਨ ਚੱਲਣੇ ਦਾ ਨਾਮ ਮੈਂ ਕਿਸੇ ਵਜ੍ਹਾ ਕਰਕੇ ਗਿਆ ਸੀਗਾ, ਤੁਸੀਂ ਥੋੜਾ ਜਿਹਾ ਉਹਨੂੰ ਪਹਿਲਾਂ ਹੀ ਫੜ ਲਿਆ ਮੇਰੀ ਗੱਲ ਨੂੰ। ਜੀਵਨ ਚੱਲਣੇ ਦਾ ਨਾਮ ਕਿ ਜੇ ਸਾਡਾ ਰੁਕ ਜੇ ਜੀਵਨ, ਸਾਡੇ ਪਰਿਵਾਰ ਦਾ ਜੀਵਨ ਚੱਲਦੇ ਰਹਿਣਾ ਚਾਹੀਦਾ। ਠੀਕ ਹੈ, ਦੇਖਿਆ ਹੁਣ ਸ਼ਾਬਾਸ਼ ਤਾਂ ਦੇ ਦਿਓ ਕਿ ਮੈਂ ਤੁਹਾਡੀ ਲਾਈਨ ਤੇ ਆ ਰਿਹਾ ਵਾਪਸ। ਹਾਂ, ਥੱਪੜ ਨਹੀਂ ਮਾਰਨਾ, ਸ਼ਾਬਾਸ਼ੀ ਦੇਣੀ ਹੈ। ਤੁਸੀਂ ਤਾਂ ਐ ਕਰੀ ਸ਼ਾਬਾਸ਼ੀ ਜਾਂਦੇ। ਦਿੱਤੀ ਹੈ, ਉਹ ਪਿੱਛੇ ਐਸੇ ਨਾ ਸ਼ਾਬਾਸ਼ੀ ਅੱਛਾ ਅੱਛਾ ਸ਼ਾਬਾਸ਼ੀ। ਅੱਛਾ, ਮੈਂ ਕਿਹਾ ਹੈਗਾ। ਸੋ ਉਹ ਕੀ ਹੈ ਕਿ ਪਰਿਵਾਰ ਦਾ ਜੀਵਨ ਚੱਲਣਾ ਚਾਹੀਦਾ। ਇੱਕ ਬੰਦਾ ਜੇ ਚਲਾ ਗਿਆ ਤੇ ਪਰਿਵਾਰ ਦਾ ਜੀਵਨ ਨਹੀਂ ਰੁਕਣਾ ਚਾਹੀਦਾ। ਉਹਦੇ ਵਾਸਤੇ ਕੀ ਕਰਨਾ? ਮੈਡਮ ਸਾਹਿਬ ਸਾਡੇ ਕੋਲ ਬੈਠੇ ਆ ਜੀ, ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। 4168793039 ਸਿੱਧਾ ਜਿਹਾ ਨੰਬਰ ਹੈ ਜੀ। 879, ਇਹਨਾਂ ਨੇ 799 ਮੰਗਿਆ ਸੀ, ਉਹਨੂੰ ਦਿੱਤਾ ਨਹੀਂ ਗਾ। ਸੋ 88793039 879 3039 ਠੇਠ ਪੰਜਾਬੀਆਂ ਵਾਸਤੇ। ਜਿਹੜੇ ਆਪਣੇ ਬੰਦੇ ਇੱਥੋਂ ਦੇ ਪੜ੍ਹੇ ਲਿਖੇ ਆ ਜੀ 4168793039 ਤੇ ਇਹਨਾਂ ਨੂੰ ਸੰਪਰਕ ਕਰ ਲਿਓ। ਰਿਐਲਟਰ ਵੀ ਬੜੇ ਤਕੜੇ ਆ। ਮੇਰੀ ਸ਼ਕਲ ਪਸੰਦ ਨਹੀਂ ਹੋਏ ਤਾਂ ਇਹਨਾਂ ਕੋਲ ਜ਼ਰੂਰ ਚੱਲ ਜਿਓ। ਹਾਂਜੀ, ਕਰੋ ਗੱਲ। ਜਿਹੜੀ ਅਸੀਂ ਇੱਕ ਗੱਲ ਕਰ ਰਹੇ ਨਾ, ਵੀ ਨੀਡ ਟੂ ਫਾਈਂਡ ਸਮਥਿੰਗ ਗੁੱਡ। ਹੁਣ ਸੇਮ ਆਈ ਵਿਲ ਐਸੋਸੀਏਟ ਵਿਦ ਦਿਸ ਫਾਈਂਡਿੰਗ ਗੁੱਡ ਐਂਡ ਐਪਰੀਸ਼ੀਏਟਿੰਗ ਗੁੱਡ ਫਿਰ ਵਿਦ ਦਿਸ policies that insurance company is bringing up. They are trying to find, okay, this person unbundling. I am amazed at the idea of the person who might have presented this to an insurance company. ਉਹਨੂੰ ਕਿੰਨਾ ਔਖਾ ਹੋਇਆ ਹੋਏਗਾ ਇੰਸ਼ੋਰੈਂਸ ਕੰਪਨੀ ਨੂੰ ਕਨਵਿੰਸ ਕਰਨਾ ਵੀ ਇੱਕ ਬੰਦਾ ਆਲਰੇਡੀ ਕੈਂਸਰ ਦੇ ਨਾਲ ਲੜ ਰਿਹਾ ਆ ਤੇ ਤੁਸੀਂ ਉਹਨੂੰ ਹੁਣ ਜੀ ਇੰਜ ਕਰੋ, ਕਾਰਡੀਅਕ ਦੀ ਇਕੱਲੀ ਪਾਲਿਸੀ ਦੇ ਦਿਓ ਜੀ। ਲਾਈਕ ਇਟ ਇਜ਼ ਸੋ ਡਿਫਿਕਲਟ। ਬਿਲਕੁਲ ਸਹੀ ਗੱਲ ਹੈ। ਦਿਸ ਇਜ਼ ਦ ਬੈਸਟ ਥਿੰਗ ਉਹਨੇ ਕਿਸ ਤਰ੍ਹਾਂ ਉਹਨੇ ਸੋਚਿਆ ਹੋਏਗਾ, ਕਿੱਡੇ ਵੱਡਾ ਉਹ ਫਿਲੈਂਥਰੋਪਿਸਟ ਹੋਏਗਾ, ਕਿੰਨੀ ਉਹਨੂੰ ਹਿਊਮੈਨਿਟੀ ਨਾਲ ਪਿਆਰ ਹੋਏਗਾ ਵੀ ਨਹੀਂ ਯਾਰ, ਆਪਣੇ ਲੋਕ ਜਿਹੜੇ ਕੈਂਸਰ ਦੇ ਨਾਲ, ਹਾਰਟ ਅਟੈਕ ਤੇ ਕੈਂਸਰ ਜਿਹੜੀਆਂ ਮੇਜਰ ਹੈਗੀਆਂ ਨੇ ਇਸ਼ੂਜ਼ ਜੀ, ਉਹਨਾਂ ਦੇ ਨਾਲ ਫਾਈਟ ਕਰ ਰਹੇ ਆ ਤੇ ਲੈਟਸ ਡੂ ਸਮਥਿੰਗ। ਵੀ ਇੱਕ ਬੰਦਾ ਕੈਂਸਰ ਨਾਲ ਫਾਈਟ ਕਰ ਰਿਹਾ, ਓਕੇ ਯੂ ਨੋ ਵਾਟ, ਕੈਂਸਰ ਕੈਨ ਹੈਜ਼ ਅ ਬਾਈ ਪ੍ਰੋਡਕਟ ਲੀਡਿੰਗ ਟੂ ਹਾਰਟ ਇਸ਼ੂਜ਼, ਟੂ ਕਾਰਡੀਅਕ ਇਸ਼ੂਜ਼। ਕੈਂਸਰ ਇੰਸ਼ੋਰੈਂਸ ਅਸੀਂ ਨਹੀਂ ਤੈਨੂੰ ਦੇ ਸਕਦੇ, ਆਬਵੀਅਸਲੀ ਯੂ ਆਰ ਆਲਰੇਡੀ ਸਟਰਗਲਿੰਗ ਵਿਦ ਦੈਟ, ਲੈਟਸ ਗਿਵ ਯੂ ਕਾਰਡੀਅਕ ਪ੍ਰੋਟੈਕਸ਼ਨ ਜੀ। ਸੋ ਇੱਕ ਉਹ ਫੈਮਿਲੀ 'ਚ ਜੇ ਕੋਈ ਮਤਲਬ ਜਿਸ ਤਰ੍ਹਾਂ ਉਹ ਨਾਟ ਉਹ ਫੈਮਿਲੀ ਬਟ ਅਨਦਰ ਪਰਸਨ ਇਜ਼ ਸਫਰਿੰਗ ਫਰੋਮ ਕਾਰਡੀਅਕ ਐਂਡ ਦੇ ਸੇ ਯੂ ਨੋ ਵਟ, we can do nothing about the cardiac, but let's see if we can cover you for cancer. Yeah. So this has to be appreciated, this has to be brought up in the market, this has to be like ਇਹ ਤੇ ਕਹਿੰਦੇ ਨਾ ਕੋਠੇ ਚੜ ਕੇ ਰੌਲਾ ਪਾਉਣ ਵਾਲੀ ਗੱਲ ਹੈ ਵੀ ਸਾਰੇ ਜਣੇ ਇਹਦਾ ਫਾਇਦਾ ਉਠਾਓ। ਇਹ ਜਿਹੜੀ ਸਕੀਮ ਹੈਗੀ ਆ, ਇਹ ਕੋਈ ਲਿਮਿਟਡ ਟਾਈਮ ਲਈ ਹੈ ਕਿ ਇਟਸ ਨਾਓ ਫੋਰਐਵਰ? till now it is open. ਅੱਛਾ। ਅੱਗੇ ਕੱਲ ਨੂੰ ਕੋਈ ਪਤਾ ਨਹੀਂ ਹੈ, ਕੰਪਨੀ ਕਹਿੰਦੇ 30 ਡੇਜ਼ ਬਾਅਦ ਅਸੀਂ ਬੰਦ ਕਰ ਰਹੇ ਹਾਂ। ਅੱਛਾ। ਬਿਕੋਜ਼ देयर वाज a critical illness insurance plan ਜਿਹਦੇ ਵਿੱਚ ਤੁਸੀਂ ਪੇ ਤੇ ਉਹਦੇ ਤੇ ਦਿੰਦੇ ਸੀ ਲਾਈਫ ਪੀਰੀਅਡ, ਬਟ ਦੇ ਹੈਡ ਅ ਕਲੌਜ਼ ਵੀ ਇਫ ਯੂ ਸਟਾਪ ਪੇਇੰਗ ਆਫਟਰ 10 years you can keep the 40% of sum insured and after 20 years you can keep the 80% of the sum insured, which was so beautiful. जी. And they took it off the market. ਕੰਪਨੀਆਂ ਵੀ ਇਵੈਲੂਏਟ ਕਰਦੀਆਂ ਕਿ ਜਿਹੜੀ ਉਹਨਾਂ ਨੇ ਨਵੀਂ ਕੋਈ ਪਾਲਿਸੀ ਸ਼ੁਰੂ ਕੀਤੀ ਹੈ ਉਹਦੇ ਤੇ ਉਹਨਾਂ ਨੂੰ ਕੀ ਲਾਸ ਆ ਰਿਹਾ, ਆਰ ਦੇ ਬੈਨੀਫਿਟਿੰਗ, ਕਿਉਂਕਿ ਦੇ ਆਰ ਆਲ ਪ੍ਰੋਫਿਟ ਕੰਪਨੀਜ਼, ਠੀਕ ਹੈ ਨਾ ਜੀ, ਫੋਰ ਪ੍ਰੋਫਿਟ ਕੰਪਨੀਜ਼ ਨੇ। ਸੋ ਜੇ ਉਹਨਾਂ ਨੂੰ ਲੱਗਦਾ ਕਿ ਨਹੀਂ ਇਹ ਕੰਮ ਠੀਕ ਨਹੀਂ ਗਾ, ਸੋ ਦੈਨ ਦੇ ਹੈਵ ਟੂ ਪੁੱਲ ਆਊਟ। ਪਰ ਇਹ ਹੈ ਕਿ ਜਿਹਨਾਂ ਨੂੰ ਇਸ਼ੂ ਕਰ ਦਿੱਤੀ ਹੈ ਉਹ ਨਹੀਂ ਉਹਨਾਂ ਨੇ ਕੈਂਸਲ ਕਰਨੀ, ਉਹ ਉਦਾਂ ਹੀ ਚੱਲੀ ਜਾਣੀ। ਹਾਂਜੀ ਹਾਂਜੀ, ਉਹ ਉਸੇ ਤਰ੍ਹਾਂ ਚੱਲੇਗੀ। ਹੁਣ ਤੁਸੀਂ ਉਹਨਾਂ ਦੀ ਕਮਿਟਮੈਂਟ ਦੇਖੋ ਨਾ ਪਾਲ ਜੀ, ਕਿ ਜਿਸ ਤਰ੍ਹਾਂ ਕੱਲ ਮੈਂ ਤੁਹਾਨੂੰ ਦੇ ਰਹੀ ਸੀ ਕਿ 20 year term for $60, 5 ਲੱਖ ਦੀ $1 million ਦੀ ਟਰਮ ਹੈ, ਰਾਈਟ। 40 year female non-smoker $1 million term 20 for $60 some ਜੀ, ਰਾਈਟ। ਚਲੋ ਰੱਬ ਲੰਬੀ ਉਮਰ ਕਰੇ,
ਠੀਕ ਹੈ, ਜੀ ਤੇ ਉਹ ਕੁਝ ਨਹੀਂ ਹੁੰਦਾ ਕਲੇਮ ਹੈ। ਬਟ ਲੈਟਸ ਸੇ ਇਫ that person dies after 4 years, ਯਾ ਤੇ ਉਹਨੇ ਪ੍ਰੀਮੀਅਮ ਕੀ ਦਿੱਤਾ? 3000 ਪ੍ਰੀਮੀਅਮ ਨਹੀਂ ਦਿੱਤਾ, ਤੇ 10 ਲੱਖ ਪੇ ਆਊਟ ਉਹਨਾਂ ਨੂੰ ਕਰਨਾ ਪੈਣਾ। So they have to make sure that there are products which are making money for them as well. ਬਿਲਕੁਲ ਸਹੀ ਗੱਲ ਹੈ। But on the same hand, they are offering such benefits. This is amazing. Like when I work with this company, and it is a very old company in the market. Like they can give you insurance, if you life insurance I'm talking about. ਜੀ If somebody is suffering from a couple of illnesses, they have ਜੀ lupus or Crohn's, or there are multiple issues, right? ਜੀ So it's not a very big amount, ਜੀ but still there is something is better than nothing. ਜੀ ਦੂਸਰਾ ਜਿਹੜਾ ਮੇਰਾ Absolutely. ਮੁੱਦਾ ਆਂਦਾ ਆ, ਜਿਹੜਾ ਉਹ ਆਂਦਾ ਆ ਕਿ ਤੁਸੀਂ ਆਪਣੇ ਪੇਰੈਂਟਸ ਨੂੰ ਇੱਥੇ ਸੱਦ ਰਹੇ ਹੋ, ਨਾਲ ਰਹਿ ਰਹੇ ਆ, ਸਭ ਕੁਝ ਹੈ ਅੰਡਰਸਟੈਂਡੇਬਲ। ਅਸੀਂ ਉਹਨਾਂ ਲੋਕਾਂ 'ਚ ਨਹੀਂ ਹੈਗੇ ਜਿਹੜੇ ਕਹਿਣਗੇ ਲੈ ਮੈਂ ਮਾਂ ਪਿਓ ਦੇ ਮਰੇ ਤੋਂ ਪੈਸਾ ਬਣਾਉਣਾ। ਸਹੀ ਨਹੀਂ, ਗੱਲ ਹੈ। ਬਟ ਇੱਕ ਮਾਂ ਪਿਓ ਜਿਨਨੇ ਅੱਜ ਤੱਕ ਤੁਹਾਨੂੰ ਫਾਈਨੈਂਸ਼ੀਅਲੀ ਸਪੋਰਟ ਕੀਤੀ ਹੈ ਹਮੇਸ਼ਾ, ਰਾਈਟ? ਸੋ ਜਦੋਂ ਉਹਨਾਂ ਦੀ ਡੈਥ ਹੋਏਗੀ, ਯੂ ਆਰ ਲੁਕਿੰਗ, ਪੀਪਲ ਓਨਲੀ ਲੁੱਕ ਐਟ ਦ ਕ੍ਰੀਮੇਸ਼ਨ ਐਕਸਪੈਂਸਿਸ। ਹਾਂ ਵੀ ਜੀ ਲੈ ਜੀ ਉੱਥੇ 10,000 ਦਾ ਖਰਚਾ, ਜਿਹੜਾ 12,000 ਕ੍ਰੈਡਿਟ ਕਾਰਡ ਚਲਾ ਦਾਂਗੇ, 2 ਮਹੀਨੇ ਚਲਾ ਲਾਂਗੇ, Absolutely. ਰਾਈਟ? ਜੀ forget about that 10-12,000. what if your parents last wishes ਕਿ ਤੁਸੀਂ ਜੀ ਮੇਰੀਆਂ ਅਸਥੀਆਂ ਇੰਡੀਆ ਲੈ ਕੇ ਜਾਣੀਆਂ, ਜੀ ਜਾਂ ਉਹ ਲਾਸਟ ਵਿਸ਼ ਵੀ ਨਹੀਂ ਹੈ, ਤੁਸੀਂ ਇੱਥੇ ਹੀ ਅਸਥੀਆਂ ਦਾ ਵਿਸਰਜਨ ਕਰ ਲਿਆ, ਜਾਂ ਜੋ ਵੀ ਤੁਸੀਂ ਕਰਨਾ ਸੀ ਤੁਸੀਂ ਕਰ ਲਿਆ, ਜੀ ਤੁਸੀਂ ਬੈਕ ਹੋਮ ਜਾ ਕੇ ਕੋਈ ਪ੍ਰਾਪਰਟੀ ਦੀ ਡੀਲਿੰਗ ਕਰਨੀ ਹੈ, ਤੁਹਾਨੂੰ 4 ਮਹੀਨੇ ਰਹਿਣਾ ਪੈਣਾ, ਉਹਨਾਂ ਦੇ ਬੈਂਕ ਅਕਾਊਂਟ ਕਲੋਜ਼ ਕਰਨੇ ਆ, ਹੋਰ ਸਭ ਕਰਨਾ ਪੈਣਾ। what about those expenses? they are also associated with the final expenses. ਤੇ ਦੂਸਰੀ ਗੱਲ ਇਹ ਹੈ ਕਿ ਜੇ ਜਦ ਤੱਕ ਜਿਉਂਦੇ ਆ ਕੋਈ 19-21 ਤਕਲੀਫ ਹੋ ਜਾਏ, ਤਾਂ ਕਈ ਵਾਰੀ ਜਿਵੇਂ ਤੁਸੀਂ ਪਾਲਿਸੀ ਦੀ ਗੱਲ ਕਰਦੇ ਹੋ, ਇਲਨੈਸ ਦੇ ਨਾਲ ਰਿਲੇਟਡ, ਸ਼ਾਇਦ ਉਹ ਵੀ ਕੰਮ ਕਰ ਸਕਦੇ ਉਹਨਾਂ ਵਾਸਤੇ। ਬਿਲਕੁਲ ਜੀ, ਜੇ ਉਹਨੂੰ ਤੁਸੀਂ ਸਹੀ ਏਜ ਤੇ ਬਾਈ ਕੀਤਾ ਹੋਇਆ ਵਾ। ਜੀ ਠੀਕ ਹੈ ਜੀ, ਤੁਸੀਂ ਕ੍ਰਿਟੀਕਲ ਇਲਨੈਸ ਦੀ ਇੱਕ ਕੱਟ ਆਊਟ ਲਾਈਫ ਹੈ ਵੀ ਜੀ ਇਹਦੇ ਤੋਂ ਬਾਅਦ ਦੇ ਡੋਂਟ ਇਸ਼ੂ ਪਾਲਿਸੀ। ਸੋ ਐਵਰੀ ਕੰਪਨੀ ਹੈਜ਼ ਅ ਕੱਟ ਆਊਟ ਏਜ ਫॉर ਇਸ਼ੂਇੰਗ ਦ ਪਾਲਿਸੀ ਫॉर ਕ੍ਰਿਟੀਕਲ ਇਲਨੈਸ। ਅੱਜ ਤੁਸੀਂ ਅੰਗਰੇਜ਼ੀ ਜ਼ਿਆਦਾ ਨਹੀਂ ਭੁੱਲ ਜਾਂਦੇ? ਕੀ ਪੀਤਾ ਸਵੇਰੇ? ਕਾਫੀ ਪੀਤੀ ਸੀ ਕਿ ਟਿਮ ਹਾਰਟਨ ਤੋਂ ਫ੍ਰੈਂਚ ਵਨੀਲਾ ਲੈ ਕੇ ਪੀਤੀ ਹੈ? ਮੈਂ ਦੇਖ ਰਿਹਾ ਤੁਸੀਂ ਅੰਗਰੇਜ਼ੀ ਨਾ ਬੜੀ ਕਾਫੀ ਢੀਲੀ ਲਾਈ। ਪੀਤੀ ਹੈ, ਨਾ ਟਿਮ ਹਾਰਟਨ ਤੋਂ ਫ੍ਰੈਂਚ ਵਨੀਲਾ ਲੈ ਕੇ ਪੀਤੀ ਹੈ। ਅੱਛਾ ਐਕਚੁਅਲੀ ਬੌਰਨ ਐਂਡ ਬ੍ਰੌਟ ਅਪ ਇਨ ਆਰਮੀ ਕਲਚਰ, ਤੇ ओ ਉਹ फौजी की लड़की हो तभी इतना अंग्रेजी ਹਾਂਜੀ बोलते ਹਾਂਜੀ हो। अच्छा ਤੇ अच्छा ਉਹ ਫਿਰ ਕੀ ਹੈ ਵੀ ਉਹ ਆਦਤ ਪਈ ਹੋਈ ਹੈ ਵੀ ਤੁਸੀਂ ਗੱਲ ਕਰਦੇ ਕਰਦੇ ਜਦੋਂ ਤੁਸੀਂ ਜੋਸ਼ ਚ ਆ ਜਾਂਦੇ ਜੇ ਨਾ, ਉਹ ਤੁਹਾਡਾ ਆਟੋਮੈਟਿਕ ਅੰਗਰੇਜ਼ੀ ਸਾਡੀ ਵਾਲਾ ਜਿਹੜੀ ਗੇਅਰ ਲੱਗ ਜਾਂਦਾ ਉੱਥੇ ਰਾਈਟ। ਸਵਿਚ ਗੇਅਰ ਅੰਗਰੇਜ਼ੀ ਵਾਲਾ ਪੈ ਜਾਂਦਾ। ਯੂਰ ਰਾਈਟ, ਸੋ ਗੇਅਰ ਅੰਗਰੇਜ਼ੀ ਵਾਲਾ ਪੈ ਜਾਂਦਾ ਸਾਡਾ। ਸੋ ਅਸੀਂ ਕੋਸ਼ਿਸ਼ ਮੈਂ ਕਰਦੀ ਹਾਂ, ਆਈ ਲਵ ਟੂ ਸਪੀਕ ਪੰਜਾਬੀ। ਇਸ ਤੋਂ ਪਹਿਲਾਂ ਕਿ ਤੁਹਾਨੂੰ ਕਹਿ ਦੇਖੋ ਜੀ ਆਪਣੀ ਮਾਂ ਬੋਲੀ ਨੂੰ ਭੁੱਲ ਹੀ ਜਾਂਦੇ, ਪੰਜਾਬੀ ਥੋੜੀ ਵਿੱਚ ਬੋਲ ਲਿਆ ਕਰੋ। ਨਹੀਂ, ਮੈਨੂੰ ਪੰਜਾਬੀ ਚ ਗੱਲ ਕਰਨੀ ਬਹੁਤ ਅੱਛੀ ਲੱਗਦੀ ਹੈ। Right now we are talking about a serious topic, but I'll share you a funny thing. Oh yeah I yeah, met this neighbor let me of give me 1 second, let me become serious now। ਹਾਂਜੀ ਚਲੋ। नहीं, serious topic अपना हो गया। So serious this is actually one of my clients. She said this to me, कहते Sarab, life insurance, when we talk about, though we talk about it before death, Yeah but life insurance actually starts after death. absolutely। ਮੈਂ ਜਿਹੜੀ ਤੁਹਾਨੂੰ ਗੱਲ ਕੀਤੀ ਸੀ, Life ਜੀਵਨ ਚੱਲਨੇ insurance, का नाम, ਚਲਤੇ ਰਹੋ ਸੁਬਹ ਸ਼ਾਮ, ਉਹ ਇਹ ਆਪਣਾ ਜੀਵਨ ਨਹੀਂ, ਆਪਣੇ ਪਰਿਵਾਰ ਦਾ ਜੀਵਨ ਹੈ, ਜਿਨ੍ਹਾਂ ਨਾਲ ਅਸੀਂ ਜੁੜੇ ਹਾਂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਦੋ ਜਿਸਮ ਇੱਕ ਜਾਨ ਹੈ ਹਮ। ਉਹ ਫਿਰ ਜਦੋਂ ਆਪਾਂ ਨਹੀਂ ਸੋਚਦੇ ਤੇ ਲੱਗਦਾ ਕਿ ਯਾਰ ਉਹ ਜਿਹੜੀ ਦੋ ਜਿਸਮ ਔਰ ਇੱਕ ਜਾਨ ਵਾਲਾ ਫੰਡਾ ਹੈ, ਉਹ ਤਾਂ ਇੱਕ ਖੋਖਲਾ ਹੀ ਫੰਡਾ ਸੀਗਾ। Paul ji, there is a difference between lip service and service, ਜੀ right? ਤੇ ਮੈਂ ਜਿਹੜਾ ਮੇਰਾ ਫਾਰਮੂਲਾ ਹੈ ਨਾ ਕਿ ਤੁਸੀਂ ਆਈ ਲਵ ਯੂ ਕਹੀ ਜਾਓ ਤੇ ਉਹਦੇ ਨਾਲ ਤੁਹਾਡਾ ਲਵ ਨਹੀਂ ਹੁੰਦਾ।
ਜੀ your love should be in your actions and intentions. ਬਿਲਕੁਲ ਸਹੀ ਗੱਲ ਹੈ, ਬਿਲਕੁਲ So ਸਹੀ if ਗੱਲ ਹੈ your ਤੁਹਾਡੀ। actions and your intentions do not point towards the love that you have for your spouse, for your significant other, for your family, for your profession also, ਜੀ ਸਰਬਜੀਤ ਜੀ, then do ਆਪਾਂ ਨਾ whatever you ਮਤਲਬ might think. ਵੀ ਲਵ ਸਰਟਨਟੀ ਬਟ ਵੀ ਹੇਟ ਅਨਸਰਟਨਟੀ, ਜਦ ਕਿ ਦੋਨਾਂ ਦੀ ਆਪੋ ਆਪਣੀ ਲਾਈਫ ਸਿਗਨੀਫੀਕੈਂਸ ਹੈ। ਜਿੱਥੇ ਅਨਸਰਟਨਟੀ ਤੁਹਾਡੀ ਲਾਈਫ ਨੂੰ ਬੜਾ ਐਕਸਾਈਟਿੰਗ ਤੇ ਰੋਮਾਂਟਿਕ ਰੱਖਦੀ ਹੈ ਨਾ, ਫੀਅਰ ਆਫ ਅਨਨੋਨ ਮੇਕਸ ਯੂ ਡੂ ਸਮਥਿੰਗ ਡਿਫਰੈਂਟ, ਮੇਕਸ ਯੂ ਇਨਵੈਂਟ। ਅਦਰਵਾਈਜ਼ ਜੇ ਡਰ ਨਾ ਹੁੰਦਾ ਤੇ ਅਸੀਂ ਸ਼ਾਇਦ ਕਈ ਚੀਜ਼ਾਂ ਇਨਵੈਂਟ ਹੀ ਨਾ ਕੀਤੀਆਂ ਹੁੰਦੀਆਂ, ਜਿਵੇਂ ਮੈਡੀਸਨ 'ਚ ਇਨਵੈਂਸ਼ਨ ਲੈ ਲਓ, ਮੈਡੀਕਲ ਇਕਵਿਪਮੈਂਟ 'ਚ ਲੈ ਲਓ, ਦੂਜੇ ਜਿਹੜੇ ਆਪਣੇ ਪੁਲਾੜਾਂ 'ਚ ਜਾ ਕੇ ਹੋਰ ਥਾਂ ਲੱਭਣੀ ਰਹਿਣ ਵਾਸਤੇ, ਉਹ ਸਾਰਾ ਬੇਸਿਕਲੀ ਫੀਅਰ ਦਾ ਰਿਜ਼ਲਟ ਆ, ਅਨਸਰਟਨਟੀ ਦਾ ਰਿਜ਼ਲਟ ਆ। ਪਰ ਐਟ ਦਾ ਸੇਮ ਟਾਈਮ ਵੀ ਲਵ ਸਰਟਨਟੀ। ਹੁਣ ਡੈਥ ਅਨਸਰਟਨ ਆ, ਫੈਮਿਲੀ ਦੀ ਪ੍ਰੋਬਲਮ ਡੈਥ ਤੋਂ ਬਾਅਦ ਉਹ ਸਰਟਨ ਆ, ਠੀਕ ਹੈ ਨਾ ਜੀ। ਅਸੀਂ ਉਸ ਪਰਿਵਾਰ ਦੀ ਉਹ ਜਿਹੜੀ ਡੈਸਪਰੇਸ਼ਨ ਬਾਅਦ 'ਚ ਹੋਣੀ ਹੈ, ਅਸੀਂ ਉਹਨੂੰ ਅੱਜ ਉਸ 'ਤੇ ਪੱਕੀ ਸੀਲ ਲਾ ਸਕਦੇ ਹਾਂ, ਭਾਈ ਜੇ ਮੈਨੂੰ ਕੁਝ ਹੋ ਗਿਆ ਤਾਂ ਤੁਹਾਨੂੰ 15 18 20 ਸਾਲ ਮੈਂ ਪੈਸੇ ਦੀ ਤੰਗੀ ਨਹੀਂ ਆਉਣ ਦਿਆਂਗਾ। ਆਹ ਫੜੋ $1 ਮਿਲੀਅਨ ਦੀ ਇੰਸ਼ੋਰੈਂਸ ਪਾਲਿਸੀ, ਤੁਸੀਂ ਮੇਰੇ ਨੋਮੀਨੀ ਹੋ ਤੇ ਤੁਸੀਂ ਇਹ ਪੈਸੇ ਸਾਂਭਣੇ ਆ। ਲੋਕੀ ਕਹਿੰਦੇ ਬਿਲਕੁਲ ਆਪ ਜੀ। ਮਰੇ ਜੱਗ ਪਰ ਲੋ, ਭਾਈ ਇੰਨੀ ਨੈਰੋ ਸੋਚ ਲੈ ਕੇ ਤਾਂ ਤੁਸੀਂ ਪਹਿਲਾਂ ਹੀ ਮਰ ਚੁੱਕੇ ਹੋ, ਠੀਕ ਹੈ ਨਾ ਜੀ। ਸੋ ਯੂ ਹੈਵ ਟੂ ਲੁੱਕ ਐਟ ਅ ਬਿਗਰ ਪਿਕਚਰ। ਪਿਕਚਰ ਕੀ ਹੈ? ਤੁਹਾਡੇ ਪਰਿਵਾਰ ਦੀ ਖੁਸ਼ੀ ਤੁਹਾਡੇ ਤੋਂ ਬਾਅਦ, ਆਫਟਰ ਯੂ ਪਾਸ ਅਵੇ। ਸੋ ਇਹੀ ਇੰਸ਼ੋਰੈਂਸ ਆ। ਜੇ 4 ਕੰਪਨੀਆਂ ਨੇ ਤੁਹਾਨੂੰ ਕਿਹਾ ਕਿ ਭਾਈ ਅਸੀਂ ਤੁਹਾਡੇ ਪਰਿਵਾਰ ਦੀ ਦੇਖ ਰੇਖ ਰੱਖਾਂਗੇ, ਪ੍ਰੋਵਾਈਡਡ ਤੁਸੀਂ ਸਾਡੇ ਨਾਲ ਸੱਚ ਬੋਲਿਆ, ਤੁਸੀਂ ਸਾਰੀ ਚੀਜ਼ਾਂ ਠੀਕ ਭਰੀਆਂ, ਕੋਈ ਚੀਜ਼ ਸਾਡੇ ਤੋਂ ਲੁਕਵਾਈ ਨਹੀਂ ਗਈ, ਆਹ ਜਿਹੜੀ ਹੈ ਸਾਡੀ ਕਮਿਟਮੈਂਟ ਤੁਹਾਡੇ ਨਾਲ ਆ, ਜਿਹੜੀ ਤੁਸੀਂ ਗੱਲ ਕੀਤੀ ਹੈ, ਐਗਰੀਮੈਂਟ 'ਤੇ ਜਾਣ ਤੋਂ ਬਾਅਦ ਹੀ ਕੰਮ ਕਰਨਾ। ਬਿਲਕੁਲ ਜੀ, ਤੁਹਾਨੂੰ ਮੈਂ ਕਹੂੰਗੀ ਇੰਸ਼ੋਰੈਂਸ ਜਿਹੜੀ ਹੈ ਨਾ, ਇੰਸ਼ੋਰੈਂਸ ਏਜੰਟ ਨਾ ਕਹੋ ਜਾਂ ਤੁਸੀਂ ਇੰਸ਼ੋਰੈਂਸ ਕੰਪਨੀ ਕਹਿ ਲਓ, ਇਜ਼ ਦ ਚੀਪੈਸਟ ਲੇਬਰ that you can hire to ਮੈਂ make ਕਿਹਾ ਤੁਸੀਂ sure ਕਹਿ that ਰਹੇ ਹੋ your ਇੰਸ਼ੋਰੈਂਸ ਏਜੰਟ family ਚੀਪ gets ਹੁੰਦੇ। that your family gets biggest benefits, Absolutely. So right? this is where everything comes down to. It's cheapest labor that you can hire. ਤੇ ਤੁਸੀਂ ਜੇ ਮੰਨ ਲਓ $200 ਮੰਥਲੀ ਪੇ ਕਰਦੇ ਹੋ ਫੋਰ ਐਗਜ਼ਾਮਪਲ, ਸਾਲ ਦਾ ਕਿੰਨਾ ਚਲਾ ਗਿਆ ਜੀ? $2400। 2400 ਜੇ ਤੁਸੀਂ 25 ਸਾਲ ਜੀਨੇ ਹੋ ਤਾਂ ਕਿੰਨਾ ਚਲਾ ਗਿਆ ਜੀ? 25 25 25 600 50 25 600 25 25 ਚਲੇ ਗਏ, about 600 ਹੈ। 6 ਆ ਜਾ ਲੱਖ ਮੇਰਾ 60 ਯੰਤਰ, ਲਓ ਜੀ ਔਨ ਹੋ ਗਿਆ, ਆਵਾਜ਼ ਨਹੀਂ ਆਈ। 2400 60000 ਗੁਣਾ 25 ਸਾਲ ਲਾ ਲੈਣਾ, 2400 ਗੁਣਾ ਮੈਂ 50 ਸਾਲ ਲਾ ਕੇ ਚੱਲਦਾ, 50 ਸਾਲਾਂ 'ਚ ਕਿੰਨੇ ਪੈਸੇ ਦਿੱਤੇ 120 ਸੀ? 1,20,000 $1,20,000 ਦਿੱਤਾ। ਤੇ ਇਹ 2 ਲੱਖ ਜਿਹੜਾ ਹੋ ਸਕਦਾ ਇਹਦੇ ਪਿੱਛੇ $2,200 ਆ। ਇਹਦੇ ਪਿੱਛੇ ਜੇ ਤੁਸੀਂ ਅੱਜ ਹੈਲਦੀ ਹੋ, ਤੁਹਾਡੀ ਉਮਰ 25 30 28 ਸਾਲ ਦੀ ਹੈਗੀ ਆ, ਤਾਂ ਮੇਰਾ ਖਿਆਲ ਹੈ ਕਿ ਤੁਹਾਡੀ ਇਹਨਾਂ ਨੇ ਚੰਗੀ ਪਾਲਿਸੀ ਅਮਾਊਂਟ ਕਰ ਦੇਣੀ। ਹੁਣ ਮੈਨੂੰ ਇਹ ਨਹੀਂ ਪਤਾ ਕਿੰਨੇ ਦੀ ਕਰਨਗੇ, ਬਟ ਜਸਟ ਬਾਲ ਪਾਕ ਨੰਬਰ 5 ਲੱਖ ਤੋਂ ਤਾਂ ਉੱਪਰ ਹੀ ਹੋਊਗੀ। ਇਟ ਡਿਪੈਂਡਸ ਔਨ ਵੀ ਅਸੀਂ ਪਾਲਿਸੀ ਕਿਹੜੀ ਲੈ ਮੈਂ ਰਹੇ ਤਾਂ ਹਾਂ। ਮੈਂ ਹੁਣ ਸਿਰਫ ਤੁਸੀਂ ਬਾਲ ਪਾਕ 50 ਨੰਬਰ ਸਾਲ ਲੈ ਦੀ ਰਿਹਾ। ਰਹੀ ਆ, ਹਾਂਜੀ, ਤੇ ਸੋ 5 50 ਲੱਖ ਤੋਂ ਸਾਲ ਦੀ ਜੇ ਉੱਪਰ, ਅਸੀਂ ਲੈ ਰਹੇ ਹਾਂ, ਹਾਂਜੀ। ਯਾ ਡੈਫੀਨਿਟ ਜੇ ਤੁਸੀਂ ਜ਼ਿਆਦਾ ਹੀ ਸਾਲ ਕਰ ਦਾ ਸਕਦੇ। 30,000 ਕਮਾਉਂਦੇ ਹੋ ਜਾਂ 50,000 ਕਮਾਉਂਦੇ ਹੋ, ਠੀਕ ਹੈ ਜੀ, ਤੇ 5 ਲੱਖ ਜਿਹੜਾ ਅਮਾਊਂਟ ਆ ਉਹ ਤੁਹਾਡੇ ਪਰਿਵਾਰ ਲਈ 10 ਸਾਲ ਦੇ ਇਨਕਮ ਨਾਲ ਚਲੇਗੀ। Yeah. ਇਨਫਲੇਸ਼ਨ ਫੈਕਟਰ 'ਚ ਕਰ ਲਓ, 10 ਨਾਲ ਹੀ 8 ਲਾ ਲਓ, 6 ਲਾ ਲਓ, 5 ਲਾ ਲਓ। 5 ਸਾਲ ਕਿਸੇ ਪਰਿਵਾਰ ਨੂੰ ਪੈਰਾਂ 'ਤੇ ਖੜੇ ਹੋਣ ਲਈ ਬਹੁਤ ਹੁੰਦੇ ਆ, ਈਵਨ 2 ਸਾਲ ਵੀ ਬਥੇਰੇ ਹੁੰਦੇ ਆ, ਬਿਲਕੁਲ ਜੀ। ਠੀਕ ਹੈ। ਪਰ ਜਿਹੜਾ ਸਦਮਾ ਹੈ, ਤੁਹਾਡੇ ਜਿਹੜੇ ਖਰਚੇ ਹੋਣੇ ਆ, ਅੱਜ ਕੱਲ੍ਹ ਤਬੂਤ ਹੀ ਬੜੇ ਮਹਿੰਗੇ ਆ। ਮੈਂ ਤਾਂ ਕਿਹਾ ਸੀ ਮੈਨੂੰ ਕੱਪੜੇ 'ਚ ਲਪੇਟ ਕੇ ਦੱਬ ਆਇਓ, ਤਬੂਤ ਚੱਕਰ 'ਚ ਨਾ ਪਿਓ। ਕੱਪੜੇ ਸਾਲ ਅੱਗ ਲਾਇਓ ਜਦੋਂ ਮੈਂ ਇਹ ਗੱਡੀ 'ਚ ਚੜ੍ਹ ਗਿਆ। ਉਹੀ ਫਜ਼ੂਲ 'ਚ ਲੱਕੜਾਂ ਤਾਂ ਫੂਕਣੀਆਂ ਨੇ, ਕੀ ਫਰਕ ਪੈਂਦਾ ਯਾਰ? ਕੱਪੜੇ 'ਚ ਲਪੇਟਿਆ, ਉਸ 'ਚ ਲਪੇਟਿਆ, ਕੋਈ ਗੱਲ ਨਹੀਂ। ਮੈਂ ਤੇ ਡੋਨੇਸ਼ਨ ਵਾਲਾ ਫਾਰਮ ਭਰਤਾ ਹੈ। ਅੱਛਾ, ਹਾਂ, ਤੁਸੀਂ ਡੋਨੇਸ਼ਨ ਦਾ ਫਾਰਮ ਕੀਤਾ, ਸੋ ਨਾਈਸ ਆਫ ਯੂ।
ਮੈਂ ਵੀ ਤੁਹਾਡੇ ਪੂਰਨ ਚੱਲੂੰਗਾ ਜੀ, ਤੇ ਆਈ ਵਿਲ ਡੂ ਇਟ ਵੈਰੀ ਸੂਨ। ਬੇਸਿਕਲੀ It ਗੱਲ ਇਹ ਹੈ ਕਿ ਇੰਸ਼ੋਰੈਂਸ ਇਜ਼ ਅ ਕ੍ਰਿਟੀਕਲ ਕੰਪੋਨੈਂਟ। ਯੂ ਡਿਨਾਈ ਇਟ, ਯੂ ਕੈਨ ਡਿਨਾਈ ਇਟ, ਯੈਸ, ਨੋਬਡੀ ਇਜ਼ ਗੋਇੰਗ ਟੂ ਸਟਾਪ ਯੂ ਫਰਮ ਦੈਟ। ਪਰ ਜੇ ਤੁਸੀਂ ਸੈਂਸੀਬਲ ਇਨਸਾਨ ਹੈਗੇ ਹੋ ਤਾਂ ਤੁਹਾਨੂੰ ਇੰਸ਼ੋਰੈਂਸ ਦੇ ਉੱਤੇ ਥੋੜ੍ਹੀ ਜਿਹੀ ਸੋਚ ਰੱਖਣੀ ਪੈਣੀ ਹੈ ਕਿ ਯਾਰ ਇਹਦਾ ਕੀ ਬੈਨੀਫਿਟ ਹੈ। ਠੀਕ ਹੈ, ਤੁਸੀਂ ਮਿਲੀਅਨ ਦੀ ਨਹੀਂ ਲਓ, 10 ਮਿਲੀਅਨ ਦੇ ਲਾ ਲਓ, 5 ਲੱਖ ਦੇ ਲੈ ਲਓ, 1.5 ਲੱਖ ਦੇ ਲੈ ਲਓ, 2 ਲੱਖ ਦੇ ਲੈ ਲਓ। ਐਨੀਥਿੰਗ ਦੈਟ ਕੈਨ ਸਪੋਰਟ ਯੂਰ ਫੈਮਿਲੀ ਇਨ ਨੀਡ ਇਜ਼ ਵਾਟ ਯੂ ਸ਼ੁਡ ਡੂ। yes. ਜੇ ਫੋਟੋ ਦੇ ਹਾਰ ਪਵਾਉਣਾ ਆਪਣੇ ਸੈਂਡਲਵੁੱਡ ਦਾ, ਨਹੀਂ ਤਾਂ ਪਤਾ ਨਹੀਂ ਕਿਹੜੇ ਕਿਹੜੇ ਹਾਰ ਪੈਂਦੇ ਆ ਗਲਿਆਂ 'ਚ ਭਾਈ ਬਾਅਦ 'ਚ। So that's as I always say, start with small. If you can't start with big right now, do not wait till you have money. ਉਦੋਂ ਤੱਕ ਦੀ ਵੇਟ ਨਾ ਕਰੋ ਵੀ ਨਹੀਂ ਸਿਰਫ ਜਿੱਦਾਂ ਜਦ ਤੱਕ ਮੇਰੇ ਕੋਲ $500 ਨਹੀਂ ਆਉਂਦਾ ਮਹੀਨੇ ਦਾ ਮੈਂ ਪਾਲਿਸੀ ਨਹੀਂ ਕਰਾਣੀ। ਇਸ ਵੇਲੇ ਤੁਸੀਂ 50 ਨਾ ਕਰਾ ਸਕਦੇ ਜੋ, 30 ਨਾ ਕਰਾ ਸਕਦੇ ਜੋ ਪਾਲਿਸੀ। ਸਟਾਰਟ ਵਿਦ ਇਟ Start with it. right Start now is young. the time. Yeah, lock your insurability. Lock your insurability. Lock your Fantastic. insurability. Right now you are healthy. Right now is the time to lock it. ਬਿਲਕੁਲ ਸਹੀ ਗੱਲ ਹੈ। ਤੇ 4168793039 ਇਹਨਾਂ ਦਾ ਫੋਨ ਨੰਬਰ ਹੈ ਜੀ, ਸਰਬਜੀਤ ਲੁੱਦੜ ਦਾ। ਇਹਨਾਂ ਦੀ ਆਪਣੀ ਟੀਮ ਆ, ਇਹ ਕਈ ਪ੍ਰੋਵਿੰਸ ਦੇ ਵਿੱਚ ਆਪਣੇ ਖੰਭ ਫਲਾ ਰਹੇ ਆ ਜੀ, ਤੇ ਕਾਮਯਾਬੀ ਹੈਗੇ ਆ। ਤੁਸੀਂ ਇਹਨਾਂ ਨੂੰ ਕਾਲ ਕਰ ਲਿਓ 4168793039 ਦੇ ਉੱਤੇ। ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਇਹਨਾਂ ਦੀ ਕੰਪਨੀ ਦਾ ਨਾਮ ਆ। ਨਾਮ ਹੀ ਬੜਾ ਵਧੀਆ ਜੀ। ਸੋ ਕੇਅਰ ਵੀ ਪੂਰੀ ਕਰਦੇ ਆ, ਬਿਯੋਂਡ ਵੀ ਕਰਦੇ ਆ, ਬਿਫੋਰ ਵੀ ਕਰਦੇ ਆ। ਸੋ ਇਸ ਕਰਕੇ ਤੁਸੀਂ ਯੂ ਆਰ ਇਨ ਸੇਫਰ ਹੈਂਡਸ। ਸੋ ਜਾਣਦੇ ਸੀ, ਤੁਹਾਨੂੰ ਇਹ ਜ਼ਰੂਰ ਦੱਸ ਦਈਏ ਕਿ ਜਿਹੜੀ ਮਾਰਕੀਟ ਹੈਗੀ ਆ ਉਹ ਤੇ ਹਲੇ ਕਿਆਸ ਅੜਾਈਆਂ ਲੱਗ ਰਹੀਆਂ ਕਿ ਜੀ ਇਨਫਲੇਸ਼ਨ ਜਿਹੜੀ ਹੈਗੀ ਹੈਡਲਾਈਨ ਵਧੀ ਆ 4.4 4.3 ਤੋਂ ਚੇਂਜ ਹੋ ਕੇ। ਤੇ ਏਡੀ ਵੱਡੀ ਕੋਈ ਫਿਕਰ ਵਾਲੀ ਗੱਲ ਤੇ ਮੈਨੂੰ ਲੱਗਦੀ ਨਹੀਂ। ਕਿ ਬਾਕੀ ਰੈਂਟਲ ਵਧੇ ਆ ਜੀ, ਬਿਲਕੁਲ ਵਧੇ ਆ। ਰੈਂਟ ਲੈਣ 'ਚ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਇਹ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਗਰਾਊਂਡ ਰਿਐਲਿਟੀ ਤੋਂ, ਕਿਉਂਕਿ ਜਿਹੜੇ ਲੋਕਾਂ ਲਈ ਅੱਜ ਕੱਲ੍ਹ ਬਹੁਤ ਔਖਾ ਹੋ ਗਿਆ ਰੈਂਟ ਲੈਣਾ। ਜਿਹੜੇ ਲੈਂਡਲੋਡ ਹੈਗੇ ਆ, ਹਾਲਾਂਕਿ ਇਹ ਗਲਤ ਆ, ਨਹੀਂ ਕਰਨਾ ਚਾਹੀਦਾ, ਪਰ ਉਹ ਲੋਕਾਂ ਦੀ ਪ੍ਰੋਫਾਈਲਿੰਗ ਕਰਨ ਤੋਂ ਬਾਅਦ ਨਹੀਂ ਆਉਂਦੇ। ਜੇ ਕਦੇ ਤੁਹਾਡੀ ਕੰਪਲੇਂਟ ਹੋ ਗਈ ਕਿ ਤੁਸੀਂ ਮੈਨੂੰ ਮੇਰੇ ਕਲਰ ਕਰਕੇ ਜਾਂ ਮੇਰੇ ਮੈਰੀਟਲ ਸਟੇਟਸ ਕਰਕੇ ਜਾਂ ਮੇਰੀ ਐਥਨੀਸਿਟੀ ਕਰਕੇ ਰਿਫਿਊਜ਼ ਕੀਤਾ, ਤੇ ਤੁਹਾਨੂੰ ਬੜੀ ਵੱਡੀ ਪ੍ਰੋਬਲਮ ਆਉਣ ਵਾਲੀ। ਹਿਊਮਨ ਰਾਈਟਸ ਕੋਡ ਦੀ ਵਾਇਲੇਸ਼ਨ ਜਿਹੜੀ ਹੈ ਉਹ ਤੁਹਾਡੇ ਸਿਰ 'ਤੇ ਹੈ। ਕੋਈ ਪਤਾ ਨਹੀਂ ਕਦੋਂ ਸਰਕਾਰ ਇਹ ਕਹਿ ਦੇ ਕਿ ਜੇ ਤੁਸੀਂ ਮਕਾਨ ਕਿਰਾਏ 'ਤੇ ਚੜਾਉਣਾ ਤਾਂ ਪਹਿਲਾਂ ਤੁਸੀਂ ਹਿਊਮਨ ਰਾਈਟਸ ਦਾ ਕੋਰਸ ਕਰੋ, ਫਿਰ ਤੁਸੀਂ ਆਪਣੀ ਐਡ ਲਾਇਓ। ਜੇ ਉਹ ਹੋ ਗਿਆ ਤਾਂ ਦੇਖ ਲਓ ਤੁਹਾਨੂੰ ਕਿਹੜੇ ਚੱਕਰ 'ਚ ਜਾਣਾ ਪੈਣਾ। once you are aware of it, then you can never do any infringement of human rights code of conduct. ਤੁਸੀਂ ਇਹ ਲੈ ਕੇ ਚੱਲੋ ਕਿ ਹਰ ਇੱਕ ਇਨਸਾਨ ਇੱਕ ਪਰਸਨ ਆ, ਇੱਕ ਸ਼ਖਸੀਅਤ ਆ। ਉਹਨੂੰ ਉਹਦੇ ਕਲਰ 'ਤੇ, ਉਹਦੀ ਸੈਕਸ਼ੂਅਲ ਓਰੀਐਂਟੇਸ਼ਨ ਦੇ ਉੱਤੇ, ਉਹਦੇ ਫੈਮਿਲੀ ਸਟੇਟਸ ਦੇ, ਸਿੰਗਲ ਮਾਮ ਆ ਕਿੱਦਾਂ ਕਰੂਗੀ ਕਿੱਦਾਂ ਨਹੀਂ ਕਰੂਗੀ। when they do an agreement with you, they mean it, and you should understand that as long as you are being paid. ਦੂਸਰੀ ਗੱਲ ਇਹ ਹੈ ਕਿ ਤੁਸੀਂ ਲੱਗ ਜਾਂਦੇ ਨੰਬਰ। ਸਾਡੇ ਕਈ ਦੋਸਤ ਹੈਗੇ ਆ ਇੰਡਸਟਰੀ ਜਿਹੜੇ ਕਿ GDS TDS ਕੱਢਣ ਲੱਗ ਗਏ ਆ ਲੋਕਾਂ ਦੀ ਇਨਕਮ ਦੀ। ਇਹ 3000 ਕਿਰਾਏ ਦੀ ਇਨਕਮ ਇੰਨੀ ਹੈ ਤੇ ਕਿੱਦਾਂ ਇਹ ਪੇ ਕਰੂ, ਕਿੱਦਾਂ ਨਹੀਂ ਪੇ ਕਰੂ। ਪੀਪਲ ਆਰ ਗੋਇੰਗ ਟੂ ਪੇ ਯੂ ਵੈਨਸ ਦੇ ਸੀ ਦੇ ਆਰ ਇਨ ਦਿਸ ਕੰਫਰਟੇਬਲ ਰੇਂਜ। ਭਾਵੇਂ ਰੋਟੀ ਘੱਟ ਖਾ ਲੈਣ, ਰਹਿਣ ਲਈ ਤਾਂ ਸਰਬਜੀਤ ਜੀ ਸਾਰਿਆਂ ਨੂੰ ਖਰਚੇ ਕਰਨੇ ਹੀ ਪੈਣੇ। ਬਿਲਕੁਲ ਜੀ। ਠੀਕ ਹੈ ਨਾ ਜੀ। I was so like I was wondering, ਇੱਕ ਸਾਡੇ ਕੋ ਆਇਆ ਮੇਰੇ ਕੋ ਗਰੁੱਪ ਦੇ ਵਿੱਚ ਕਿਤੇ 1 bedroom basement somewhere in Brampton, $1,800 plus 30% utilities. ਠੀਕ ਹੈ, ਉਹ ਆਪਣੇ ਤੁਹਾਡੀ ਗੱਲ ਠੀਕ ਆ। ਪਰ ਮੁੱਦਾ ਜਿਹੜਾ ਹੈਗਾ ਉਹ ਹੈ ਕਿ ਰੇਸ਼ੀਅਲ ਪ੍ਰੋਫਾਈਲਿੰਗ, ਐਥਨਿਕ ਪ੍ਰੋਫਾਈਲਿੰਗ ਤੇ ਇਹ ਨਹੀਂ ਕਰਨੀ ਚਾਹੀਦੀ। ਲੋਕੀ ਜਿਹੜੇ ਹੈ ਉਹਨਾਂ ਨੂੰ ਰਿਸਪੈਕਟ ਨਾਲ ਟਰੀਟ ਕਰਨਾ ਸ਼ੁਰੂ ਕਰ ਦਿਓ। ਤੁਸੀਂ ਲੋਕਾਂ ਦੇ ਆਈਡੀਆ ਮੰਗਾ ਲੈਂਦੇ ਹੋ ਆਪਣੇ ਏਜੰਟ ਦੇ ਥਰੂ ਜੀ, ਆਈਡੀਆ ਭੇਜਦੇ, ਆਹ ਕਰਦੇ ਉਹ ਕਰਦੇ, ਫਿਰ ਦੇਖਦੇ ਹੋ ਯਾਰ ਇਹ ਬੰਦੇ ਸ਼ਕਲ ਮੈਨੂੰ ਪਸੰਦ ਨਹੀਂ, ਨਾ ਮੈਂ ਇਹਨੂੰ ਮਕਾਨ ਕਰਾ ਦੇਣਾ। ਦਿਸ ਇਜ਼ ਰਿਡੀਕੁਲਸ ਐਂਡ ਯੂ ਸ਼ੁਡ ਸਟਾਪ ਡੂਇੰਗ ਇਟ। ਸਮਡੇ ਇਟਸ ਗੋਇੰਗ ਟੂ ਪੁੱਟ ਯੂ ਇਨ ਸੱਚ ਏ ਟਰਬਲ। ਅਤੇ ਤੁਸੀਂ ਕਹੋਗੇ ਯਾਰ ਮੈਂ ਕਿਹਾ ਤਾਂ ਕਿਉਂ ਕਿਹਾ। ਵੈਸੇ ਤਾਂ ਐਜ਼ ਏ ਪ੍ਰੋਫੈਸ਼ਨਲ ਸਾਡੀ ਵੀ ਡਿਊਟੀ ਬਣ ਜਾਂਦੀ ਹੈ ਕਿ ਸਾਨੂੰ ਕੋਈ ਬੰਦਾ ਅਨਲਾਫੁਲ ਐਕਸ਼ਨ ਲੈਣ ਲਈ ਕਹੇ ਤਾਂ ਸਾਨੂੰ ਉਹਨੂੰ ਉੱਥੇ ਰੋਕ ਦੇਣਾ ਚਾਹੀਦਾ। ਜੇ ਤੁਹਾਡਾ ਲੈਂਡਲੋਰਡ ਜਿਹਦੀ ਤੁਸੀਂ ਲਿਸਟਿੰਗ ਕੀਤੀ ਹੈ ਐਜ਼ ਏ ਲਿਸਟਿੰਗ ਏਜੰਟ ਤੁਹਾਨੂੰ ਕਹਿੰਦਾ ਜੀ ਮੈਂ ਫਲਾਣੇ ਕਲਰ ਦੇ ਬੰਦੇ ਨੂੰ ਜਾਂ ਫਲਾਣੀ ਐਥਨੀਸਿਟੀ ਨੂੰ ਨਹੀਂ ਦੇਣਾ, ਜੇ ਆਏ ਤਾਂ ਤੂੰ ਉਹਨਾਂ ਨੂੰ ਇਹ ਜਵਾਬ ਦੇ ਦੇਈਂ
that is also wrong। ਕੋਡ ਵਾਇਓਲੇਸ਼ਨ ਹੈਗੀ ਆ, ਨਾ ਕਰਿਆ ਕਰੋ, ਨਾ ਸੋਚਿਆ ਕਰੋ, ਹੱਥ ਜੋੜ ਕੇ ਉਹਨੂੰ ਕਿਹਾ ਕਰੋ ਸਰ ਜੀ ਆਈ ਕੈਨ ਨੋਟ ਡੂ ਇਟ। ਸੋ ਤੁਹਾਡੀ ਲਿਸਟਿੰਗ ਤੁਹਾਨੂੰ ਮੁਬਾਰਕ, ਤੁਸੀਂ ਕਿਸੇ ਹੋਰ ਨਾਲ ਲਿਸਟ ਕਰ ਲਓ ਜਾਂ ਆਪ ਲਿਸਟ ਕਰ ਲਓ। ਮੇਨਟੇਨ ਦ ਇੰਟੈਗ੍ਰਿਟੀ ਆਫ ਦ ਪ੍ਰੋਫੈਸ਼ਨ ਐਂਡ ਯੋਰ ਸੈਲਫ, ਦਿਸ ਇਜ਼ ਵੈਰੀ ਇੰਪੋਰਟੈਂਟ। What about when they say no to students? ਬਿਲਕੁਲ ਜੀ, ਐਵਰੀਥਿੰਗ। ਸੋ ਜੇ ਤਾਂ ਤੁਹਾਡਾ ਮਨਾ ਤੁਸੀਂ ਕਰਦੇ ਹੋ ਬਿਕਾਜ਼ ਯੂ ਆਰ ਡਿਸਸੈਟਿਸਫਾਈਡ ਵਿਦ ਫਾਈਨੈਂਸ਼ੀਅਲ ਕਮਿਟਮੈਂਟ, ਉਹ ਇੱਕ ਡਿਫਰੈਂਟ ਸਟੋਰੀ ਹੈ। ਪਰ ਜੇ ਤੁਸੀਂ ਕਹੋ ਜੀ ਆਹ ਸਟੂਡੈਂਟ ਫਲਾਣੇ ਕਲਰ ਦਾ ਹੈ ਜੀ, ਆਹ No, ਬਰਾਊਨ no, ਹੈ, ਆਹ just ਬਲੈਕ ਹੈ, one thing. ਐਥਨੀਸਿਟੀ ਹੈ। One group of 5 students, they had been asking to find a house for them, and I have called till date 100, more than 100 realtors. ਆਪਣਾ ਟਾਈਮ ਪੂਰਾ ਹੋ ਗਿਆ ਜੀ, ਤੁਹਾਡਾ ਕੁਐਸਚਨ ਬੜਾ ਵੈਲਿਡ ਹੈ, ਬਟ ਵੀ ਹੈਵ ਨੋ ਟਾਈਮ ਫॉर ਇਟ। Next time. ਅਸੀਂ 9:32 ਤੇ ਆ ਗਏ ਹਾਂ ਤੇ ਇਸ ਲਈ ਆਗਿਆ ਲੈਣੀ ਚਾਹਾਂਗੇ, ਪਰ ਇਹ ਜ਼ਰੂਰ ਕਹਾਂਗੇ ਕਿ ਆਪਣੇ ਇੰਡਸਟਰੀ ਦੀ, ਆਪਣੇ ਕੋਲੀਗਸ ਦੀ ਰਿਸਪੈਕਟ ਕਰਨੀ ਬਹੁਤ ਜ਼ਰੂਰੀ ਹੈ। ਮੂੰਹ ਚੱਕ ਕੇ ਕਿਸੇ ਵੀ ਲਿਸਟਿੰਗ ਦੇ ਉੱਤੇ ਐਨਾਲਿਸਿਸ ਕਰਨਾ, ਵੀਡੀਓ ਬਣਾਉਣਾ ਕਿ ਜੀ ਆਹ ਗ੍ਰੇਟ ਇਨਵੈਸਟਮੈਂਟ ਹੈ ਜੀ, ਆਹ ਨਾਟ ਸੋ ਗ੍ਰੇਟ ਇਨਵੈਸਟਮੈਂਟ ਹੈ ਜੀ, ਆਹ ਪ੍ਰਾਈਸ ਮਹਿੰਗਾ ਲੱਗਾ ਜੀ, ਆਹ ਪ੍ਰਾਈਸ ਸਸਤਾ ਲੱਗਾ। You have no authority even if you are a listing agent of that property unless the seller gives you consent in writing, express consent। ਤੁਹਾਡੇ ਬ੍ਰੋਕਰੇਜ ਦਾ ਕੋਈ ਵੀ ਬੰਦਾ ਉਸ ਲਿਸਟਿੰਗ ਤੇ ਤੋੜ ਮੋੜ ਕੇ ਫੈਕਟ ਨਹੀਂ ਪੇਸ਼ ਕਰ ਸਕਦਾ। ਇਹ ਗੱਲ ਪੱਲੇ ਬੰਨ ਲਓ ਤੇ ਚੰਗੇ ਰਹੋਗੇ, ਨਹੀਂ ਤਾਂ ਫਿਰ ਇਹ ਹੈ ਕਿ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ ਆਪਾਂ ਨੂੰ ਹੀ ਨੇ। ਫਿਰ ਅਸੀਂ ਕਹਿੰਦੇ ਯਾਰ ਸਾਡੇ ਨਾਲ ਵਿਤਕਰਾ ਹੋਇਆ, ਕਿਉਂਕਿ ਮੈਂ ਪੰਜਾਬੀ ਸੀ, ਮੈਨੂੰ ਬੋਰਡ ਨੇ ਆਹ ਕਿਹਾ, ਰੈਗੂਲੇਟਰ ਨੇ ਆਹ ਕਿਹਾ। ਰੈਗੂਲੇਟਰ ਵੀ ਕਮਲਾ ਨਹੀਂ ਗਾ। ਸੋ ਐਨੀਵੇਜ਼ ਆਗਿਆ ਲੈਣੀ ਚਾਹਾਂਗੇ ਜਾਣ ਤੋਂ ਅੱਗ ਤੇ ਪਹਿਲਾਂ ਹੀ ਬਹੁਤ ਮਿਲ ਰਹੀ ਹੈ। ਜਾਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ ਉਹਨਾਂ ਦੇ ਦੁੱਖ 'ਚ ਸ਼ਰੀਕ ਹੋਣਾ ਚਾਹਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਜੀ ਅੱਜ ਗਵਾ ਲਿਆ ਜੀ। ਅਸੀਂ ਆਪਣੀਆਂ ਸਿੰਸੀਅਰ ਡੀਪੈਸਟ ਕੰਡੋਲੈਂਸਿਸ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅਸੀਂ ਬੇਨਤੀ ਕਰਾਂਗੇ ਕਿ ਜਿਹੜੀ ਰੂਹ ਇਸ ਸੰਸਾਰ ਨੂੰ ਛੱਡ ਕੇ ਚਲੀ ਗਈ ਆ, ਆਪਣੇ ਅਕਾਲ ਪੁਰਖ ਦੇ ਚਰਨਾਂ ਜਾ ਵਿਰਾਜੀ ਹੈ। ਪਰਮਾਤਮਾ ਨੂੰ ਆਪਣੇ ਚਰਨਾਂ 'ਚ ਹੀ ਨਿਵਾਸ ਦੇਈ ਰੱਖਣ ਤੇ ਆਉਣ ਜਾਣ ਦੇ ਚੱਕਰ 'ਚੋਂ ਮੁਕਤੀ ਦੇਣ। ਤੁਹਾਡਾ ਫਰਜ਼ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਬਾਕੀ ਦੇ ਪਰਿਵਾਰ ਕੁਨਬੇ ਵਾਸਤੇ ਉੱਦਾਂ ਹੀ ਮਹਿਫੂਜ਼ ਰੱਖੋ। ਚਲਦੇ ਜਾਓ, ਰੋਕਣਾ ਤਾਂ ਕਿਸੇ ਨੇ ਵੀ ਨਹੀਂ। ਇਹ ਚੱਕਰ ਜਿਹੜਾ ਇਹ ਲੱਗਾ ਹੀ ਰਹਿਣਾ ਤੇ ਹਕੀਕਤ ਇਹ ਉਹੀ ਹੈ ਜੋ ਮਹਾਂਪੁਰਖ ਬਿਆਨ ਕਰ ਗਏ ਹੈ ਕਿ ਮੌਤ ਹੀ ਸੱਚ ਆ, ਕਦੋਂ ਆਣੀ ਕਦੋਂ ਨਹੀਂ ਆਣੀ ਇਹਦੇ ਬਾਰੇ ਕਿਸੇ ਨੂੰ ਪਤਾ ਨਹੀਂ। ਪ੍ਰੋਟੈਕਸ਼ਨ The show should ਅਵੇਲੇਬਲ go ਆ on. ਫੋਰ ਯੋਰ ਫੈਮਿਲੀ ਮੈਂਬਰ। ਪਰ ਅਸੀਂ ਰੱਬ ਅੱਗੇ ਜ਼ਰੂਰ ਅਰਦਾਸ ਕਰਾਂਗੇ ਕਿ ਤੁਹਾਨੂੰ ਪਰਮਾਤਮਾ ਤਾਕਤ ਬਖਸ਼ੇ ਕਿ ਤੁਸੀਂ ਇਸ ਸਦਮੇ ਤੋਂ ਬਾਹਰ ਨਿਕਲ ਕੇ ਆਪਣੀ ਜਿਹੜੀ ਤੁਹਾਡੀ ਰੋਜ਼ਾਨਾ ਜ਼ਿੰਦਗੀ ਹੈ ਉਹਦੇ 'ਚ ਫਿਰ ਤੁਸੀਂ ਆਪਣੇ ਆਪ ਨੂੰ ਮਸਰੂਫ ਰੱਖੋ। ਤੇ ਸਤਿ ਸ੍ਰੀ ਅਕਾਲ ਜੀ। ਕੱਲ੍ਹ ਅਸੀਂ ਮਿਲਾਂਗੇ। ਕੱਲ੍ਹ ਸਾਨੂੰ ਉਮੀਦ ਆ ਕਿ ਸਾਡੇ ਨਾਲ ਰਾਜ ਹੰਸ ਜੀ ਜੁੜਨਗੇ ਲਾਈਵ 'ਤੇ। ਮੇਰਾ ਇੱਕ ਇਹ ਸੁਪਨਾ ਹੈ ਜੀ ਮੇਰੇ ਨਾਲ ਗੱਲਬਾਤ ਕਰਨ ਆ ਕੇ, ਸੋ ਮੈਨੂੰ ਲੱਗਦਾ ਕੱਲ੍ਹ ਪੂਰਾ ਹੋ ਜਾਣਾ। ਸੋ ਵਿਲ ਹੈਵ ਸਮ ਲਾਈਟ ਡਿਸਕਸ਼ਨ। ਹੋ ਸਕਦਾ ਅਸੀਂ ਰੀਅਲ ਸਟੇਟ ਦੀ ਗੱਲ ਨਾ ਕਰੀਏ, ਉਹਨਾਂ ਬਾਰੇ ਕੁਝ ਗੱਲਾਂ ਅਸੀਂ ਸੁਣਨ ਦੀ ਕੋਸ਼ਿਸ਼ ਕਰਾਂਗੇ ਕੱਲ੍ਹ ਸਵੇਰੇ 8:30 ਤੋਂ 9:30 ਵਜੇ ਤੱਕ। ਵੀਰਵਾਰ ਦਾ ਦਿਨ ਹੈ ਜੀ, ਚਾਹੇ ਉਹਨਾਂ ਸਾਡੇ ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ ਜੀ।